जस टीवी देख रहे हो तुसी, मैं केपी सिंह तुहाडा स्वागत करदा। बेअदबी इहो मुद्दा हैगा जिस ते लगातार चोणां दे विचाले सियासत कीती जांदी है ते चोणां तों बाद वी चोणां तों पहलां वी सियासत हुंदी है, पर हुण मिशन 2019 दा रोला पै रिहा ते उस दे विचाले फिर बेअदबी दे मुद्दे ते सियासत शुरू हो गई है। इस सियासत दे विचाले कुंवर विजय प्रताप दा तबादला हो जांदा, चोण कमिशन कोल शिकायत हुंदी है, उस तों बाद सिख जथेबंदियां हरकत विच आउंदियां, कहिंदी ना हुण वाली सरकार ने इंसाफ दित्ता ना इस तों पहलां वाली सरकार ने इंसाफ दित्ता, असीं तां मोर्चे तों मार्च ते आ गए हां ते हुण मार्च वी कीता जाएगा, कालीआं झंडियां दिखाइयां जाणगियां, मार्च किहना किहना ने कढ़ना क्यों करना सब कुछ दसांगे ते असी सवाल इक्को पुछांगे कि बेअदबी सिर्फ सियासी मुद्दा। बेअदबी ते सियासत हो रही है, अज बहस क्यों कर रहे, तुहानू पॉइंट टू पॉइंट दस दिए। टू द पॉइंट विच लोक सभा चोणां मौके बरगाड़ी बेअदबी ते गोलीकांड तक पंजाब दी सियासत मुड़ पक्की है। SIT वल्लों फरीदकोट अदालत विच पेश कीते चलान ते वी भरोसा पाया गया। अकाली लीडरशिप नूं क्लीन चिट दीआं खबरां ते मुख्यमंत्री नूं सफाई तक देनी पई। श्रोमणी अकाली दल दी शिकायत ते कुंवर विजय प्रताप दे तबादले ते वी सियासत तपी। पंजाब सरकार ते मुख विरोधी धिर आम आदमी पार्टी ने अकालियां नूं जांच विच अड़िके डाउन ते भंडिया। साल 2015 च वापरे बेअदबी कांड ते इंसाफ ना मिलन ते सिख जथेबंदियां वी औखियां। बरगाड़ी इंसाफ मोर्चे मौके इकट्ठिया रही धिरां ने हुण वख-वख मोर्चे खोल ले आ। यूनाइटेड सिख मूवमेंट ने 3 तरीक तो बाद चोण प्रचार वेखुदन का ऐलान कर दिता, एक प्रेस कॉन्फ्रेंस की उस ऐलान किया गया। बरगाड़ी मोर्चे की अगवाई करने वाले ध्यान सिंह मंड ने 5 मई को पैदल मार्च कढ़न का ऐलान कर दिता, यह वखरा ऐलान किया गया। कालिया झंडिया के नाल कोटकपुरा तो दमदमा साहब तक पैदल मार्च करांगे, ध्यान सिंह मंड ने कहा। असी जो बाकी जथेबंदियों संपर्क स्थापित करने की कोशिश की, वह कहते असी ध्यान सिंह मंड तो की लैना, योजे सवाल सामने है, सिख जथेबंदियां भी इकट्ठिया नहीं है। बयान आए की है पहला सुन लीजिए। हर सिख पंजाब दा जिंदे हिरदे गुरु ग्रंथ साहब दी बेअदबी नाल वलुंदरे हुए ने, वो कुंवर विजय प्रताप सिंह है। अज ईवन आम है कुंवर विजय प्रताप सिंह, ही इज ए कुंवर विजय प्रताप सिंह, एवरी सिख इज ए कुंवर विजय प्रताप सिंह। तो साडा मेन एम कि असी 3 तरीक तो बाद असी कंपेन करन वास्ते जावांगे, साडी यूनाइटेड सिख मूवमेंट, असी खालड़ा दी कंपेन ते भी जावांगे और असी सुखबीर बादल के खिलाफ भी जावांगे, असी हरसिमरत बादल के खिलाफ बठिंडे भी जावांगे। पांच तरीक तो पहला साडा जिहड़ा मार्च आ शांतमई ढंग दे नाल कोटकपुरे तो शुरू होगा, दमदमा साहब की धरती दे उत्ते उन्हूं असी समाप्त करांगे कालियां झंडियां नाल, पूरे अमन शांति दे नाल। असी इलैक्शन कमिशन नूं भी ये कहांगे कि उन्हां दा पूरा नोटिस लिया जावे, क्योंकि पंजाब दा बहुत शांतमई माहौल आ, असी इहनूं शांतमई रखना चाहुंदे आ। ये अगे भी इन्होंने विघन पाया तो फिर भी पाउणगे, इस करके इलैक्शन कमीशन नूं भी जिहड़ा इहदे ते एक्शन लेना चाहिए। बादल परिवार उहदी सारी जिहड़ी पार्टी है ये एक नंबर की दोषी है, तो दूसरे नंबर की दोषी है मौके की सरकार जिन्हें 1.5 साल इस मुद्दे नूं उठाया नहीं और 1.5 साल कोई इंसाफ की गल नहीं की। जदों बरगाड़ी मोर्चा लग्या उस तो बाद थोड़ी जी उन्होंने कन्न ते जू सरकी जा। सवाल एक पुछांगे इस डिबेट के वड्डा सवाल यह पूछा जाएगा कि लोक सभा चोणों मौके भी बेअदबी का मुद्दा सिर्फ वोट बैंक लिए वरत्या जा रहा है, इस सवाल से अं बहस करांगे। खास पैनल साडे नाल इत्थे स्टूडियो मौजूद है, उन्होंने तुहाडा तारुफ करा रहे हैं हरचंद सिंह बाट, एक कानूनी नुकते समझते हैं इस करके बाट साहब इतने सद्या, सीनियर वकील ने बाट साहब थोड़ा बहुत स्वागत है। कमलजीत सिंह बराट कांग्रेस से बुला रहे हैं, बराट साहब थोड़ा बहुत स्वागत है। यूथ आगू है कुलतार सिंह संधवा आम आदमी पार्टी के बुला रहे हैं, विधायक ने कोटपुरा तो यही इलाका जिते ये सब कुछ वापरिया। कुलतार सिंह संधवा थोड़ा बहुत स्वागत है, कमलजीत सिंह बराट भी उस इलाके तो आते हैं, बराट साहब थोड़ा बहुत स्वागत है। अमरदीप सिंह तारनी श्रोमणी अकाली दल बुला रहे हैं, नाले वकील भी है, भी चंगी तरह कानूनी नुकते समझते हैं, इसलिए कुंवर विजय प्रताप के खिलाफ शिकायत भी करती श्रोमणी अकाली दल ने। तारनी साहब थोड़ा बहुत स्वागत है। कुशलपाल सिंह मान श्रोमणी अकाली दल अमृतसर के बुला रहे हैं, जनरल सकत्तर ने श्रोमणी अकाली दल अमृतसर के, ध्यान सिंह मंड इन्हां दी पार्टी नाल ही तल्लुक रखते इस करके इन्हां नूं सद्या। मान साहब थोड़ा बहुत स्वागत है। सब तो पहला सवाल कमलजीत सिंह बराट तुहानूं करना चाहूँगा, बराट साहब इंसाफ तुसीं भी नहीं दवाया, हुण
ਚੋਣਾਂ ਆ ਗਈਆਂ, ਚੋਣਾਂ ਦੇ ਮੌਕੇ ਫਿਰ ਮਾਰਚ ਕੱਢੇ ਜਾ ਰਹੇ ਆ ਅਤੇ ਚਰਚਾ ਚੱਲਣ ਲੱਗ ਪਈ ਹੈ ਕੀ ਹੈ ਕਿ ਸਰਕਾਰ ਦੇ ਸਪੋਂਸਰ ਮਾਰਚ ਹੈ, ਇਹਦੇ ਇਸ ਇਲਜ਼ਾਮ 'ਤੇ ਕੀ ਕਹੋਗੇ ਤੁਸੀਂ? ਦੇਖੋ, ਰਾਜਨੀਤੀ 'ਚ ਇਲਜ਼ਾਮਬਾਜ਼ੀ ਹੁੰਦੀ ਰਹਿੰਦੀ ਆ, ਕੌਣ ਕੀ ਕਹਿ ਰਿਹਾ ਇਸ ਚੀਜ਼ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਕਿਉਂਕਿ ਇਨਸਾਫ਼ ਨਹੀਂ ਦੇ ਰਹੇ ਤੁਸੀਂ, ਕੋਈ ਪਰਵਾਹ ਨਹੀਂ ਕਰਨੀ ਚਾਹੀਦੀ, ਕੋਈ ਮਰਜ਼ੀ ਹੋ ਕੇ ਕੁਛ ਸਹੀ ਹੋਵੇ। ਮੈਂ ਇਨਸਾਫ਼ ਦੀ ਪਰਵਾਹ ਨਹੀਂ ਗੱਲ ਕੀਤੀ, ਮੈਂ ਇਲਜ਼ਾਮਾਂ ਦੀ ਗੱਲ ਕੀਤੀ ਆ। ਇਲਜ਼ਾਮ ਬਹੁਤ ਵੱਡੇ ਵੱਡੇ ਲੱਗ ਚੁੱਕੇ ਆ, ਲੱਗਦੇ ਰਹੇ ਆ, ਲੱਗਦੇ ਰਹਿਣਗੇ, ਪਰ ਉਹ ਇਲਜ਼ਾਮਾਂ ਦੇ ਵਿੱਚੋਂ ਨਿਕਲਦਾ ਕੀ ਆ, ਐਂਡ ਦੇ ਵਿੱਚ ਰਿਜ਼ਲਟ ਉਹ ਹੁੰਦਾ। ਅਸਲ ਗੱਲ ਉਹ ਹੁੰਦੀ ਆ ਵੀ ਜਿਹੜਾ ਇਲਜ਼ਾਮ ਲਾਇਆ ਸੀ ਉਹਦੇ 'ਚੋਂ ਨਿਕਲਿਆ ਕਿ ਨਿਚੋੜ ਕੀ ਆ। ਇੰਤਜ਼ਾਰ ਕਦੋਂ ਤੱਕ ਕਰੀਏ, 2022 ਤੱਕ? ਨਹੀਂ ਨਹੀਂ ਕੋਈ ਇੰਤਜ਼ਾਰ ਨਹੀਂ, ਤੁਹਾਡੇ ਸਾਹਮਣੇ ਆ। ਦੇਖੋ, SIT ਨੇ ਕਿੰਨੀ ਤੇਜ਼ੀ ਨਾਲ ਕਾਰਵਾਈ ਕੀਤੀ, ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਕਿੰਨੇ ਵਧੀਆ ਤਰੀਕੇ ਨਾਲ ਅਤੇ ਇਮਾਨਦਾਰੀ ਨਾਲ, ਅਸੀਂ ਇਮਾਨਦਾਰ ਅਫਸਰ ਲਾਏ ਸੀ ਅਤੇ ਕਾਰਵਾਈ ਕਰ ਰਹੇ ਸੀ। ਔਰ ਜਿਹੜੀ ਧਿਰ ਦੋਸ਼ੀ ਆ, ਜਿਹੜੀ ਧਿਰ ਨੂੰ ਡਰ ਆ, ਜਿਹਨੂੰ ਭੈ ਆ, ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਆ, ਅਤੇ ਉਹਨਾਂ ਨੂੰ ਪਹਿਲਾਂ ਤਾਂ ਹਰਿਆਣੇ 'ਚ ਜਾਣ ਤੋਂ ਰੋਕਿਆ ਗਿਆ, ਆਪਣੀ BJP ਦੀ ਸਰਕਾਰ ਉਹਨਾਂ ਦੀ, ਉਸ ਤੋਂ ਬਾਅਦ ਚਾਰਾ ਨਾ ਚੱਲਦਾ ਵੇਖ ਕੇ ਕੇਂਦਰ ਦੀ ਮੋਦੀ ਸਰਕਾਰ ਉਹਨਾਂ ਦੀ ਆਪਦੀ ਆ, ਉਹਨੂੰ ਕਹਿ ਕੇ ਤਬਾਦਲਾ ਕਰਵਾ ਦਿੱਤਾ ਗਿਆ। ਇਹ ਇੱਥੋਂ ਸਾਫ਼ ਹੁੰਦਾ ਹੈ, ਕਿਉਂਕਿ ਹੁਣ ਦੱਸਣ ਲੁਕਣ ਛਿਪਣ ਵਾਲੀ ਗੱਲ ਤਾਂ ਰਹੀ ਨਹੀਂ, ਅਤੇ ਬਾਕੀ ਜਿਹੜੀ ਮਾਰਚਾਂ ਦੀ ਗੱਲ ਆ, ਮਾਰਚ ਹਰੇਕ ਸਿੱਖ ਕਰ ਸਕਦਾ, ਹਰੇਕ ਸਿੱਖ ਦੇ ਹਿਰਦੇ 'ਚ ਦਰਦ ਆ ਗੁਰੂ ਸਾਹਿਬ ਦੀ ਬੇਅਦਬੀ ਦਾ, ਅਤੇ ਹਰੇਕ ਸਿੱਖ ਇਨਸਾਫ਼ ਭਾਲਦਾ। ਸਾਡੀ ਸਰਕਾਰ ਨਾਲ ਹੈ ਮਾਰਚ ਦੇ, ਸਰਕਾਰਾਂ ਮਾਰਚ ਨਾਲ ਕਿਉਂ ਹੋਣਗੀਆਂ, ਸਰਕਾਰਾਂ ਆਪਦੇ ਤਰੀਕੇ ਨਾਲ ਕੰਮ ਕਰੇ, ਸਰਕਾਰ ਨੇ SIT ਬਣਾਈ। ਅਮਰਜੀਤ ਸਿੰਘ ਧਾਰਨੀ, ਤੁਸੀਂ ਸਾਰੀ ਸਿਆਸੀ ਚਾਲ ਖੇਡੀ ਇਸ ਜਾਂਚ ਨੂੰ ਰੁਕਵਾਉਣ ਦੇ ਲਈ? ਬਿਲਕੁਲ, ਅਸੀਂ ਕੋਈ ਇਸ ਜਾਂਚ ਨੂੰ ਰੁਕਾਉਣ ਲਈ ਕੋਈ ਸਿਆਸੀ ਚਾਲ ਨਹੀਂ ਚੱਲੀ ਹੈਗੀ। ਸਾਡਾ ਬਿਲਕੁਲ ਕਲੀਅਰ ਔਰ ਸਾਡਾ ਆਪਣਾ ਉਹ ਹੈਗਾ ਕਿ ਅਸੀਂ ਦੇਖੋ ਇਹਦੇ 'ਚ ਇੱਕ ਸਿੱਟ ਬਣੀ, ਸਿੱਟ ਜਿਹੜੀ ਹੈਗੀ ਹੈ ਟੈਕਨੀਕਲੀ ਬਾਠ ਸਾਹਿਬ ਬਹੁਤ ਚੰਗੀ ਤਰ੍ਹਾਂ ਸਮਝਦੇ ਹੈਗੇ ਆ ਕਿ ਜਿਹੜੀ ਸਿੱਟ ਹੈਗੀ ਅੰਡਰ CRPC ਜਿਹੜੀ ਹੈਗੀ ਕਾਂਸਟੀਚਿਊਟ ਹੁੰਦੀ ਹੈ, ਐਂਡ ਇਟ ਇਜ਼ ਮੈਂਡੇਟਰੀ ਫੋਰ ਦਾ ਪਰਸਨਸ, ਜਿਨ੍ਹਾਂ ਜਿਨ੍ਹਾਂ ਨੂੰ ਵੀ ਉਹ ਸਮਨਿੰਗ ਕਰੂਗੀ ਉਹਨਾਂ ਨੂੰ ਉਹਦੇ ਮੂਹਰੇ ਕਲੀਅਰ ਹੋਣਾ ਪਊਗਾ। ਕਾਨੂੰਨੀ ਨੁਕਤੇ ਮੈਂ ਸਮਝ ਲੂੰਗਾ ਬਾਠ ਸਾਹਿਬ ਤੋਂ। ਮੇਰਾ ਸਿੰਪਲ ਸਵਾਲ ਹੈ, ਤੁਸੀਂ ਹਰਿਆਣੇ ਦੇ ਵਿੱਚ ਰਾਮਰੀਨ ਤੋਂ ਪੁੱਛਗਿੱਛ ਲਈ ਗਏ, ਉੱਥੇ ਰਾਮਰੀਨ ਤੋਂ ਪੁੱਛਗਿੱਛ ਨਹੀਂ ਹੋਣ ਦਿੱਤੀ, ਠੀਕ ਹੈ, ਹੁਣ ਇੱਥੇ ਕੁੰਵਰ ਵਿਜੇ ਪ੍ਰਤਾਪ ਪੁੱਛਗਿੱਛ ਕਰਦਾ ਵੀ ਕੁੰਵਰ ਵਿਜੇ ਪ੍ਰਤਾਪ ਦਾ ਤਬਾਦਲਾ ਕਰਾ ਦਿੱਤਾ ਤੁਸੀਂ? ਤੁਸੀਂ ਸਿੱਧਾ ਸਵਾਲ ਤੇ ਆਓ ਨਾ, ਤੁਸੀਂ ਗੋਲ ਵਰਤੋਂ ਘੁੰਮੀ ਜਾਂਦੇ ਹੋ। ਨਹੀਂ ਨਹੀਂ, ਘੁੰਮਦਾ ਨਹੀਂ ਮੈਂ, ਇਹਦੇ 'ਤੇ ਹੀ ਆ ਜਾਂਦਾ। ਬੜਾ ਤੁਸੀਂ ਬੜਾ ਵਧੀਆ ਕੁਐਸਚਨ ਕੀਤਾ ਹੈ, ਔਰ ਇਹ ਕਦੇ ਜਿਦਾਂ ਕਿਸੇ ਨੇ ਕਲੀਅਰ ਨਹੀਂ ਸੀ ਕੀਤਾ। ਕੁੰਵਰ ਵਿਜੇ ਪ੍ਰਤਾਪ ਜੇ ਕਹਿਣ ਕਿ ਉਹ ਜੀ ਉੱਥੇ ਜੇਲ੍ਹ ਦੇ ਵਿੱਚ ਗਏ, ਉਹਨਾਂ ਨੂੰ ਮੋੜਤਾ, ਉਹਨਾਂ ਨੂੰ ਕਿਸੇ ਨੇ ਜਿਹੜਾ ਹੈਗਾ ਪੁੱਛਗਿੱਛ ਨਹੀਂ ਕਰਨ ਦਿੱਤੀ। ਵਕੀਲ ਸਾਹਿਬ ਬੈਠੇ ਆ, ਤੁਸੀਂ ਵਕੀਲ ਸਾਹਿਬ ਦਾ ਸਾਰਾ ਕਿਉਂ ਲਈ ਨਿਵਾਰ? ਮੈਂ ਪੁੱਛ ਲੂੰਗਾ ਵਕੀਲ ਸਾਹਿਬ ਨੂੰ, ਤੁਸੀਂ ਆਪਦਾ ਜਵਾਬ ਦਿਓ। ਤੁਸੀਂ ਵਕੀਲ ਸਾਹਿਬ ਦਾ ਸਾਰਾ ਕਿਉਂ ਲਈ ਨਿਵਾਰ? ਮੈਂ ਕਿਉਂ ਸਾਰਾ ਲੈਣਾ? ਵਕੀਲ ਸਾਹਿਬ ਨਾਲ ਕਿਹੜੀ ਸਮਝ ਤੁਹਾਡੀ? ਮੈਂ ਕਿਉਂ ਉਹਦਾ ਸਾਰਾ ਲੈਣਾ? ਤੁਸੀਂ ਮੈਨੂੰ ਸਿੱਧਾ ਜਵਾਬ ਦਿਓ। ਮੈਂ ਉਹਦਾ ਸਾਰਾ ਲੈਣਾ? ਬੋਲੋ, ਜਿਹੜਾ ਬੰਦਾ ਕੁੰਵਰ ਵਿਜੇ ਪ੍ਰਤਾਪ, ਮੈਂ ਪਹਿਲੀ ਗੱਲ ਜਿਹੜੀ ਇਸੇ ਕਰਕੇ ਕਹੀ ਸੀ ਕਿ ਅੰਡਰ CRPC ਜੇ ਉਸਨੇ ਉਹਦੀ ਸਟੇਟਮੈਂਟ ਰਿਕਾਰਡ ਕਰਨੀ ਹੈ, ਹੀ ਕੈਨ ਗੈਟ ਦਾ ਪ੍ਰੋਡਕਸ਼ਨ ਵਾਰੰਟ ਫਰੋਮ ਦਾ ਕੋਰਟ ਐਂਡ ਵਿਦ ਦਾ ਇੰਟਰਵੈਂਸ਼ਨ ਆਫ ਦਾ ਕੋਰਟ। ਐਵੇਂ ਡਰਾਮੇ ਕਰਦੇ ਆ SIT ਵਾਲੇ, ਡਰਾਮਾ ਕੀਤਾ ਉਹਨਾਂ ਨੇ ਜਿਹੜਾ ਹਰਿਆਣਾ ਗਏ ਸੀਗੇ, ਰੋਤਕ ਸੁਨਾਰੀਆ ਜੇਲ੍ਹ, ਡਰਾਮਾ ਸੀ, ਡਰਾਮਾ ਸੀ, ਬਿਲਕੁਲ ਨਹੀਂ ਗਏ ਉੱਥੇ। ਠੀਕ ਠੀਕ ਹੈ, ਜੇਲ੍ਹ ਆਣ ਨੂੰ ਕੀ ਇਖਤਿਆਰ ਆ ਹੈ ਕਿਸੇ ਦੇ ਬਿਆਨ ਕਰਾਉਣ ਦਾ? ਬਾਠ ਸਾਹਿਬ, ਬਾਠ ਸਾਹਿਬ, ਬਾਠ ਸਾਹਿਬ, ਸਿਆਸੀ ਇਲਜ਼ਾਮ ਤਰ੍ਹਾਂ ਸੀ ਚੱਲਦੀ ਰਹੂਗੀ, ਇਹ SIT ਨੇ ਡਰਾਮਾ ਕੀਤਾ ਸੀ ਉੱਥੇ ਸੁਨਾਰੀਆ ਜੇਲ੍ਹ ਜਾਣ ਵਾਲਾ? ਦੇਖੋ ਜੀ, KP ਜੀ, ਸਭ ਤੋਂ ਪਹਿਲਾਂ ਤਾਂ ਜੋ ਮੈਂ ਇਸ਼ੂ ਹੈ ਨਾ, ਮੈਂ ਤਾਂ ਉਹਦੀ ਕਾਨੂੰਨੀ ਪੱਖ ਦੇ ਉੱਤੇ ਜਿਹੜਾ ਵਾ, ਜੋ ਮੇਰੀ ਸਮਝ ਆ ਉਹਦੇ ਬਾਰੇ, ਮੈਂ ਉਹਦੇ ਬਾਰੇ ਗੱਲ ਕਰਾਂਗਾ। ਜੇ ਉਹ ਕਿਸੇ ਧਿਰ ਦੇ ਥੋੜ੍ਹਾ ਹੱਕ 'ਚ ਜਾਂਦੀ ਹੋਵੇ ਜਾਂ ਜੇ ਕਿਸੇ ਦੇ ਥੋੜ੍ਹੀ ਖਿਲਾਫ ਜਾਂਦੀ ਹੋਵੇ, ਮੈਂ ਉਹੀ ਕਹਿ ਰਿਹਾ, ਮੈਂ ਉਹਦੇ ਸੰਬੰਧੀ ਜਿਹੜਾ ਵਾ ਮਾਫ਼ੀ ਚਾਹੂੰਗਾ। ਪਹਿਲੀ ਤਾਂ ਗੱਲ ਇਹ ਜਿਹੜੀ ਹੈ ਕਿ SIT ਜਿਹੜੀ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਏਜੰਸੀ ਜਿਹੜੀ ਹੈ ਉਹ ਕਹੀ ਹੈ, ਜਿਹਦਾ ਮਤਲਬ ਲੈ ਕੇ ਜਿਹੜਾ ਉਹਨੂੰ ਸੌਂਪੀ ਗਈ ਚੀਜ਼ ਹੈ ਉਹਦੇ ਉੱਤੇ ਉਹਨੇ ਸਾਰੇ ਪੱਖਾਂ ਨੂੰ ਦੇਖ ਕੇ ਉਹਦੇ 'ਤੇ ਐਵੀਡੈਂਸ ਕਲੈਕਟ ਕਰਨੀ ਆ, ਔਰ ਉਹਦੇ ਮੁਤਾਬਕ ਜਿੱਥੋਂ ਜਿੱਥੋਂ ਮੈਨੂੰ ਲੱਗਦਾ ਕਿ ਕੋਈ 1% ਵੀ ਇਨਵੈਸਟ ਜਿਹੜੀ ਐਵੀਡੈਂਸ ਆਉਂਦੀ ਹੈ ਉਹ ਉਹਨਾਂ ਨੇ ਕੁਲੈਕਟ ਕਰਨੀ ਹੈ, ਉਹਨਾਂ ਦੇ ਸਟੇਟਮੈਂਟਸ ਰਿਕਾਰਡ ਕਰਨੇ ਆ, ਮਟੀਰੀਅਲ ਜਿਹੜਾ ਕੁਲੈਕਟ ਕਰਨਾ ਉਹਦੇ ਬੇਸ ਦੇ ਉੱਤੇ ਉਹਨਾਂ ਨੇ ਅੱਗੇ ਕਾਰਵਾਈ ਕਰਨੀ ਹੈ। ਹਾਂ, ਜਿੱਥੋਂ ਤੱਕ ਜਿਹੜਾ ਮੈਂ ਕਹਿ ਰਿਹਾ, ਮੈਨੂੰ ਇਹਦੇ ਬਾਰੇ ਪਤਾ ਨਹੀਂ ਕਿ ਉਹ ਗਏ ਆ ਜਾਂ ਨਹੀਂ ਗਏ। ਜੇ SIT ਜੇ ਜਾਂਦੀ ਆ ਤਾਂ ਕੋਈ ਵੀ ਅਥਾਰਟੀ ਉਹਨੂੰ ਨਾ ਨਹੀਂ ਕਰ ਸਕਦੀ ਹੈ, ਉਹ ਕੋਰਟ ਦੇ ਆਰਡਰ ਲੈ ਕੇ ਵੀ ਜਾ ਸਕਦੀ ਆ, ਉਹ ਕੋਰਟ ਦੇ ਆਰਡਰ ਵੀ ਲੈ ਕੇ ਜਾ ਸਕਦੀ ਹੈ, ਜੇ ਖੁਦ ਵੀ ਜਿਹੜਾ ਵਾ ਆਪਣੇ ਤੌਰ ਦੇ ਉੱਤੇ 160 ਦਾ ਨੋਟਿਸ ਲੈ ਕੇ CRPC ਦਾ। ਇਹਨਾਂ ਡਰਾਮਾ ਕਿਉਂ ਕਹਿਤਾ? ਉਹ ਉੱਥੇ ਬੜਾ ਕਲੀਅਰ ਕਰ ਦਿਓ। ਮੈਂ ਜੋ ਉਹਨਾਂ ਨੇ ਕਿਹਾ ਉਹਨਾਂ ਨੇ ਆਪਦੀ ਸਮਝ ਦੇ ਮੁਤਾਬਕ ਕਿਹਾ ਹੋਊਗਾ, ਪਰ ਜੇ ਉਹ ਉੱਥੇ ਗਏ ਆ ਤਾਂ ਉਹਨਾਂ ਨੇ ਉਹਨੂੰ ਉਹਦੇ 'ਤੇ ਇਨਵੈਸਟੀਗੇਸ਼ਨ ਨਹੀਂ ਕੀਤੀ, ਤਾਂ ਇਹਦੇ ਵਿੱਚ ਕਿਸੇ ਦਾ ਕਸੂਰ ਨਾ ਕੱਢੋ। ਇਹਦੇ ਵਿੱਚ ਕੋਈ SIT ਦੀ ਵੀ ਤਾਂ ਰਿਸਪੋਂਸੀਬਿਲਟੀ ਹੈ ਕਿ ਨਹੀਂ ਹੈ, ਜਿਹੜਾ ਉਹਨਾਂ ਨੂੰ ਕੰਮ ਸੌਂਪਿਆ ਗਿਆ, ਜਿਹੜੀ ਉਹਨਾਂ ਨੂੰ ਇਨਵੈਸਟੀਗੇਸ਼ਨ ਦਿੱਤੀ ਗਈ ਹੈ ਉਹਦੇ ਮੁਤਾਬਕ ਉਹਨਾਂ ਨੇ ਕਾਰਵਾਈ ਕਰਨੀ।
फॉर एग्जाम्पल जे उन्हों का जो चीफ है एस आई टी का फर्ग उन्होंने जो बदल दिता गया उन्होंने हाल की कड़ी जो इलेक्शन कमीशन ने रिमूव कर दिता गया तो जी बाकी एस आई टी है ठीक है थोड़ी गल है जे एक मैं इस तरह कह लो कि जे एक मैंबर जरा वा वो पासे कर दिता गया तो बाकी वो मैंबर है वो उसकी इन्वेस्टिगेशन कंटिन्यू कर सकते हैं वो उत्ते किसी तरह की रोक नहीं है और वो डेरा जिहड़ा बाबा सो कॉल्ड है वो स्टेटमेंट स्टेटमेंट सो कॉल्ड क्या सो कॉल्ड जी है तुसी स्टेटमेंट रिकॉर्ड करनी है जो इन्वेस्टिगेशन करनी है तुसी उन्होंने लिया सकते हो ये कोई किसी तरह की पाबंदी नहीं है किसी तरह की कोई लिमिटेशन नहीं है कानूनी नुकते भी विचारने जरूरी है क्योंकि कानूनी नुकतियां दे विचाले सवाल यह है सियासत का प्रभाव तो नहीं है ब्रेक तो वापस आके होर सवाल पूछांगा जरूर सवाल एक पूछ रहे हैं बड़ा सवाल असं पूछ रहे हैं कि लोग सभा चोणों मौके भी बेअदबी का मुद्दा सिर्फ वोट बैंक लिए वरता जा रहा है कुलतार सिंह संधवा बेअदबी का मुद्दा सिर्फ वोट बैंक लिए वरता जा रहा है यही मैं मतलब मेरा मानना यह है भी जे ये मुद्दा है बड़ा वड्डा मुद्दा जे मतलब इस तरह के मुद्दों वोट बैंक लिए ना वरत्या हों तो इन्होंने हल किए होंगे तो हूँ तो ही नारा 84 वाले दोषी बाहर रहने से ना तो गोधरा वाले बाहर रहने से ठीक है जी ना ही जो 86 अपना नकोदर कांड होया सी वो बाहर रहने सी जी ठीक है जी तो ना ही यह बाहर रहने सी इन वोटां लई वरते पर इन्हां नूं भुलेखा कि इन वोटां लई वरत के ते असीं छड्ड देंगे जे हुण वाली सरकार ने भी ना कीता ते लोक माफ इन्हां नूं भी नहीं करदे सजा तां इन्हां नूं मिलनी मिलनी है यह गल तुसीं कहो तां कहिंदे रहोगे आम आदमी पार्टी बारे जे सरकार ने हुण भी ना कीता हुण भी हजे भी इंतजार है तुहानूं बिल्कुल इंतजार है बिल्कुल इंतजार क्यों इंतजार करदे फिर इंतजार पिछली सरकार थी उदो या हुण हुण विधानसभा खड़ा किया और इन्हां नूं प्रेशराइज किया बड़ा वड्डा योगदान है बरगाड़ी मोर्चे का पर इन्होंने तो कुछ भी नहीं करना सी जी इन्होंने मतलब आह सिर्फ इलेक्शन वेले लिया सी काम इनू तो हुण भी इन्हां दा देखो तुसी हालात देखो की आ इन्होंने को डेरे दी वोटां लैण खातर कराया सी अकाली दल ने जिहड़ा भी कुछ कीता सी ते हुण कांग्रेस ने भी उन्हां दी एक्टिविटी वधा दी डेरे वालियां दी मतलब यार कमाल है बेईमान पर हुण तक जिहड़ी कारगुजारी उस तों लगदा बेईमान कुशलपाल सिंह मान ये मोर्चा जिहड़ा बरगाड़ी मोर्चा चलिया सीगा बरगाड़ी मोर्चे तों बाद हुण मार्च तक गल आ की है मार्च है इस मार्च का कोई हासिल होगा मार्च जी साइन ऑफ प्रोटेस्ट है इदू पहला लास्ट वीक सिंह साहब भाई ध्यान सिंह मंड ते होर जथेबंदियां दे लोकां ने आके चीफ इलेक्शन ऑफिसर पंजाब नूं भी मेमोरेंडम दिता है भी कुंवर विजय प्रताप नूं जिहड़ा बदलिया हैगा दैट इज डन अंडर पोलिटिकल रीजनज करके इन्हां ने कीता हैगा ते ਉਹ ਹੁਣ ਪ੍ਰੋਟੈਸਟ ਤਾਂ ਕੋਈ ਇਟ ਫਾਰਮ ਆਫ ਪ੍ਰੋਟੈਸਟ ਹੈ ਐਂਡ ਰਿਜ਼ਲਟ ਤਾਂ ਤੁਹਾਨੂੰ ਪਤਾ ਜਦੋਂ ਤੱਕ ਗਵਰਨਮੈਂਟ ਆਫ ਇੰਡੀਆ ਦਾ ਇੱਥੇ ਰਾਜ ਚੱਲਣਾ ਵਾ ਇਲੈਕਸ਼ਨ ਕਮਿਸ਼ਨ ਕੁਛ ਨਹੀਂ ਹੋਣਾ ਹੈਗਾ ਕੋਈ ਸਿਆਸੀ ਲਾਹਾ ਤਾਂ ਨਹੀਂ ਮੰਤਵ ਹੈਗਾ ਸਿਆਸੀ ਲਾਹਾ ਜਿਹੜਾ ਮੰਤਵ ਜੇ ਹੋਵੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਅੰਮ੍ਰਿਤਸਰ ਨੂੰ ਵੀ ਬਿਲੋਂਗ ਕਰਦੇ ਆ ਮਿਸਟਰ ਮੰਡ ਕੌਣ ਭਾਈ ਸਾਹਿਬ ਮੰਡ ਪਹਿਲਾਂ ਸੀਗੇ ਹੁਣ ਉਹ ਜਥੇਦਾਰ ਅਕਾਲ ਤਖਤ ਨੇ ਹੁਣ ਉਹ ਕਿਸੇ ਪਾਰਟੀ ਨਾਲ ਨਹੀਂ ਵੈਬਸਾਈਟ ਤੇ ਇਹ ਸ਼ੋ ਹੋ ਰਿਹਾ ਵੈਸੇ ਵਾਈਸ ਪ੍ਰੈਜ਼ੀਡੈਂਟ ਉਹ ਪਾਰਟੀ ਦੇ ਪਤਾ ਨਹੀਂ ਮੈਨੂੰ ਮੈਂ ਚੈੱਕ ਕਰ ਲਾਂਗਾ ਜੇ ਇਹੋ ਜਿਹਾ ਹੋਇਆ ਤੇ ਕਰੈਕਸ਼ਨ ਕਰਾ ਦਿਆਂਗਾ ਮੈਂ ਤਾਂ ਉੱਥੇ ਪੜ ਕੇ ਆ ਗਿਆ ਸੀ ਅੱਛਾ ਠੀਕ ਹੈ ਬਟ ਉਹ ਹੈ ਨਹੀਂ ਅੱਛਾ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਨਾਲ ਹੁਣ ਕੋਈ ਲੈਣਾ ਦੇਣਾ ਨਹੀਂ ਮੰਡ ਸਾਹਿਬ ਦਾ ਇਸ ਮਾਰਚ ਦੇ ਹਿਸਾਬ ਨਾਲ ਮੋਰਚੇ ਹਿਸਾਬ ਦੇ ਨਾਲ ਜਿੱਥੋਂ ਤੱਕ ਉਹਨਾਂ ਨੇ ਜੇ ਇਨਵਾਈਟ ਕੀਤਾ ਜਥੇਦਾਰ ਅਕਾਲ ਤਖਤ ਨੇ ਅਸੀਂ ਪਾਰਟੀ ਲੈਵਲ ਤੇ ਡਿਸਾਈਡ ਕਰ ਲਾਂਗੇ ਵੀ ਉਹਨਾਂ ਉਹਦੇ ਵਿੱਚ ਪਾਰਟੀ ਮਾਨ ਸਾਹਿਬ ਸ਼ਾਮਲ ਹੋ ਸਕਦੇ ਆ ਸਿਮਰਜੀਤ ਸਿੰਘ ਮਾਨ ਪਾਰਟੀ ਡਿਸਾਈਡ ਕਰੇਗੀ ਜੀ ਹਾਲੇ ਇਹ ਤਾਂ ਅੱਜ ਉਹਨਾਂ ਨੇ ਮੇਰਾ ਖਿਆਲ ਕੀਤਾ ਹੈਗਾ ਉਹਦੇ ਤੇ ਵਿਚਾਰ ਹੋਇਆ ਨਹੀਂ ਬਟ ਜੇ ਉਹਨਾਂ ਦਾ ਹੁਕਮ ਹੋਏਗਾ ਜਥੇਦਾਰ ਅਕਾਲ ਤਖਤ ਅਸੀਂ ਜ਼ਰੂਰ ਸ਼ਾਮਲ ਹੋਵਾਂਗੇ ਤਾਰਨੀ ਸਾਹਿਬ ਤਾਰਨੀ ਸਾਹਿਬ ਤੁਹਾਨੂੰ ਕਿਉਂ ਲੱਗਦਾ ਕਿ ਬਾਦਲਾਂ ਤੇ ਜਾਣ ਬੁੱਝ ਕੇ ਸਿਆਸਤ ਕੀਤੀ ਜਾ ਰਹੀ ਹੈ ਇਸ ਮੁੱਦੇ ਤੇ ਕਿਉਂ ਲੱਗਦਾ ਤੁਹਾਨੂੰ ਦੇਖੋ ਗੱਲ ਇਹ ਹੈ ਕਿ ਬਾਦਲਾਂ ਤੇ ਸਿਆਸਤ ਤਾਂ ਜਿਹੜੀ ਕਰਨ ਵਾਲੀ ਹੈਗੀ ਆ ਗੱਲ ਹੈ ਹੀ ਹੈ ਦੇਖੋ ਪੰਜਾਬ ਦੇ ਵਿੱਚ ਦੋ ਪਾਰਟੀਆਂ ਅੱਜ ਦੀ ਘੜੀ ਇੱਕ ਕਾਂਗਰਸ ਤੇ ਇੱਕ ਅਕਾਲੀ ਦਲ
ਅੱਜ ਅਕਾਲੀ ਦਲ ਬੀਜੇਪੀ ਨੂੰ ਜੇ ਪਛਾੜਨ ਵਾਲੀ ਗੱਲ ਕਰਨੀ ਹੈ ਤੁਸੀਂ ਤੁਸੀਂ ਨਾ ਲੋਕਾਂ ਦੀਆਂ ਵੋਟਾਂ ਦਾ ਤੁਸੀਂ ਇਨਸਲਟ ਕਰਦੇ ਪਿਓ ਉਹਨਾਂ ਨੇ 20 ਐਮਐਲਏ ਦਿੱਤੇ ਆ ਜਦੋਂ ਟੁੱਟਣਗੇ ਜਦੋਂ ਜਾਣਗੇ ਸਾਰਾ ਕੁਝ ਹੋਊਗਾ ਉਦੋਂ ਬਾਅਦ ਗੱਲ ਕਰ ਲਈਓ ਦੋ ਪਾਰਟੀਆਂ ਰਹਿ ਗਈਆਂ ਅੱਜ ਦੀ ਘੜੀ ਤਿੰਨ ਹੈਗੀਆਂ ਬੋਲੋ ਮੈਂ ਕਹਿੰਦਾ ਜੀ ਤਿੰਨ ਕਿਉਂ ਹੈ ਚਾਰ ਕਹੋ ਤੁਸੀਂ ਚਲੋ ਫਿਰ ਪੰਜਾਬ ਏਕਤਾ ਪਾਰਟੀ ਨੂੰ ਕਿਉਂ ਨਹੀਂ ਕਹਿੰਦੇ ਤੁਸੀਂ ਆਪਦੀ ਭਾਰਤੀ ਜਨਤਾ ਪਾਰਟੀ ਕਿਉਂ ਛੱਡਦੇ ਫਿਰ ਤੁਸੀਂ ਆਪਦੇ ਭਾਈਵਾਲ ਛੱਡਦੇ ਤੁਸੀਂ ਟਕਸਾਲੀ ਅਕਾਲੀ ਦਲ ਨੂੰ ਕਿਉਂ ਨਹੀਂ ਕਹਿੰਦੇ ਬਹੁਤ ਪਾਰਟੀਆਂ ਹੈਗੀਆਂ ਮੈਂ ਸਾਰਿਆਂ ਦੀ ਲਿਸਟ ਦੇ ਦਿੰਦਾ ਤੁਹਾਨੂੰ ਕਿੰਨੀਆਂ ਰਜਿਸਟਰਡ ਪਾਰਟੀਆਂ ਹੈਗੀਆਂ ਸਵਾਲ ਇਹ ਹੈਗਾ ਕਿ ਅੱਜ ਇਸ ਚੀਜ਼ ਨੂੰ ਟਾਰਗੇਟ ਕਿਹਨੂੰ ਕੀਤਾ ਜਾ ਰਿਹਾ ਕਾਂਗਰਸ ਵੱਲੋਂ ਬੜੀ ਕੈਲਕੂਲੇਟਡ ਮੂਵ ਦੇ ਨਾਲ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈਗਾ ਮਤਲਬ ਟਾਰਗੇਟ ਕੀਤਾ ਜਾ ਰਿਹਾ ਸਿੰਪਲ ਜਿਹਾ ਜਵਾਬ ਦਿਓ ਧਾਰੀ ਸਾਹਿਬ ਸਿੰਪਲ ਜਿਹਾ ਜਵਾਬ ਦਿਓ ਜਿਹੜੇ ਮਾਰਚ ਕੱਢੇ ਜਾ ਰਹੇ ਆ ਚਾਹੇ ਉਹ ਯੂਨਾਈਟਿਡ ਸਿੱਖ ਮੂਵਮੈਂਟ ਕੱਢ ਰਹੀ ਹੈ ਚਾਹੇ ਉਹ ਧਿਆਨ ਸਿੰਘ ਮੰਡਹਰੀ ਕੱਢ ਰਹੇ ਆ ਇਹ ਕਾਂਗਰਸ ਸਪਾਂਸਰ ਮਾਰਚ ਹੈ ਬਿਲਕੁਲ ਕਿਉਂ ਬਿਲਕੁਲ ਕਾਂਗਰਸ ਸਪਾਂਸਰ ਉਹ ਹੈਗੇ ਇਹਦੇ 'ਚ ਕੋਈ ਸ਼ੱਕ ਹੀ ਨਹੀਂ ਹੈਗਾ ਕਿ ਅੱਜ ਜਿਹੜਾ ਬਰਗਾੜੀ ਮੋਰਚੇ ਦਾ ਹਾਲ ਹੋਇਆ ਜੋ ਬਰਗਾੜੀ ਮੋਰਚੇ ਦਾ ਸਾਰਾ ਕੁਛ ਹੁੰਦਾ ਰਿਹਾ ਦੇਖੋ ਬਰਗਾੜੀ ਮੋਰਚੇ ਨੂੰ ਕੌਣ ਚਲਾ ਰਿਹਾ ਸੀ ਜਾਂ ਕਾਂਗਰਸ ਚਲਾ ਰਹੀ ਸੀ ਕਾਂਗਰਸ ਜਾਂ ਕਾਂਗਰਸ ਦੀ ਬੀ ਟੀਮ ਚਲਾ ਰਹੀ ਸੀ ਜਿਹੜੇ ਉੱਥੇ ਨਾਜਰ ਸਿੰਘ ਮਾਨਸ਼ਾਹੀਏ ਵਰਗੇ ਮੂਹਰੇ ਖੜ ਖੜ ਕੇ ਇਸ ਤਰ੍ਹਾਂ ਹੱਥ ਟੇਕ ਮੱਥੇ ਟੇਕਦੇ ਸੀ ਹੱਥ ਬੰਨ੍ਹਦੇ ਸੀ ਲੋਕਾਂ ਨੂੰ ਉਹ ਅੱਜ ਕਿੱਥੇ ਗਏ ਉਸੇ ਕਾਂਗਰਸ ਦੇ ਵਿੱਚ ਗਏ ਉਹੀ ਜਿਹੜੇ ਆਪਣੇ ਸੁਖਪਾਲ ਸਿੰਘ ਖਹਿਰਾ ਹੋਣੀ ਆ ਉਹਨਾਂ ਦਾ ਕਿੱਥੇ ਇੰਟਰਸਟ ਰਿਹਾ ਉਹਦੇ ਬਾਰੇ 'ਚ ਸਿਮਰਨਜੀਤ ਸਿੰਘ ਮਾਨ ਹੋਣੀ ਆ ਜਿਹੜੇ ਉਹ ਵੀ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਉਸ ਉਹਦੇ ਤੋਂ ਕਿਨਾਰਾ ਭਾਈ ਦਾਦੂਵਾਲ ਅਤੇ ਜਿਹੜਾ ਧਿਆਨ ਸਿੰਘ ਮੰਡ ਹੈਗਾ ਉਹਨਾਂ ਦਾ ਕਿੰਨਾ ਕੁਛ ਜਿਹੜਾ ਹੈਗਾ ਪਹਿਲਾਂ ਆ ਲਿਆ ਦਾਦੂਵਾਲ ਸਾਹਿਬ ਦਾ ਕਿੰਨਾ ਕੁਛ ਉਹਦੇ ਵਿੱਚ ਹੋਇਆ ਕਿਸ ਤਰ੍ਹਾਂ ਉਹ ਜਿਹੜੇ ਹੈਗੇ ਆ ਸਰਕਾਰ ਦੇ ਨਾਲ ਮਿਲਦੇ ਰਹੇ ਸਰਕਾਰ ਨਾਲ ਗੱਲਾਂ ਕਰਦੇ ਰਹੇ ਸਾਰੀਆਂ ਗੱਲਾਂ ਮੰਨ ਲਈਆਂ ਤੁਹਾਡੀਆਂ ਵੀ ਉਹ ਸਰਕਾਰ ਨਾਲ ਮਿਲਦੇ ਰਹੇ ਸਰਕਾਰ ਨਾਲ ਗੱਲਬਾਤ ਹੁੰਦੀ ਰਹੀ ਧਾਰੀ ਸਾਹਿਬ ਜਿਹੜੇ ਲੋਕ ਵਿਰੋਧ ਕਰਦੇ ਪਏ ਆ ਹਰ ਸਿੰਘ ਕੋਲ ਬਦਲ ਦਾ ਵਿਰੋਧ ਹੋ ਰਿਹਾ ਸੁਖਬੀਰ ਸਿੰਘ ਬਾਲ ਦਾ ਵਿਰੋਧ ਹੋ ਰਿਹਾ ਗੁਲਜ਼ਾਰ ਸਿੰਘ ਰਣੀਕੇ ਦਾ ਵਿਰੋਧ ਹੋ ਰਿਹਾ ਉਹ ਵਿਰੋਧ ਵੀ ਸਪਾਂਸਰ ਹੈ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਧਾਰੀ ਸਾਹਿਬ ਨਹੀਂ ਨਹੀਂ ਸਿੰਪਲ ਜਵਾਬ ਦਿਓ ਉਹ ਵਿਰੋਧ ਵੀ ਸਪਾਂਸਰ ਹੈ ਜਿਹੜਾ ਉੱਥੇ ਸੱਥਾਂ ਦੇ ਵਿੱਚ ਵਿਰੋਧ ਹੋ ਰਿਹਾ ਉਹ ਵਿਰੋਧ ਵੀ ਸਪਾਂਸਰ ਹੈ ਗਾਲੀ ਝੰਡੀਆਂ ਕਾਂਗਰਸ ਨੇ ਲੈ ਕੇ ਦਿੱਤੀਆਂ ਉਹਨਾਂ ਨੂੰ ਬਿਲਕੁਲ ਦੇਖੋ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਦੇਖੋ ਮੈਂ ਇੱਕ ਗੱਲ ਤੁਹਾਡੇ ਮਨ 'ਚ ਤੋਂ ਕਲੀਅਰ ਕਰ ਦੇਣੀ ਚਾਹੁੰਦਾ ਤੁਸੀਂ ਇਸ ਗੱਲ ਨੂੰ ਇਸ ਪਾਸੇ ਨੂੰ ਡਿਬੇਟ ਨੂੰ ਨਾ ਲੈ ਕੇ ਜਾਓ ਕਿ ਅਸੀਂ ਉਹਦੇ 'ਚ ਦੋਸ਼ੀ ਹੈਗੇ ਹਾਂ ਅਸੀਂ ਕਹਿੰਦੇ ਆ ਕਿ ਉਹਦੀ ਸਿੱਟ ਜਿਹੜੀ ਹੈਗੀ ਆ ਸਹੀ ਜਾਂਚ ਕਰੇ ਦੋਸ਼ੀ ਕੌਣ ਆ ਧਾਰੀ ਸਾਹਿਬ ਮੈਂ ਕਹਿੰਦਾ ਦੋਸ਼ੀ ਕੌਣ ਆ ਧਾਰੀ ਸਾਹਿਬ ਤੁਸੀਂ ਡਿਸਾਈਡ ਕਰ ਦਿਓ ਨਾ ਕਮਿਸ਼ਨ ਤੁਸੀਂ ਬਣਾਇਆ ਸੀਗਾ ਤੁਸੀਂ ਡਿਸਾਈਡ ਕਰ ਦਿਓ ਤੁਸੀਂ ਦੱਸ ਦਿਓ ਦੋਸ਼ੀ ਕੌਣ ਹੈ ਮੈਂ ਦੋਨੋਂ ਉਲਝਾਈ ਜਾਂਦੇ ਹੋ ਤੁਹਾਡੀ ਸਰਕਾਰ ਨੇ ਵੀ ਉਲਝਾਇਆ ਇਹਨਾਂ ਨੇ ਵੀ ਉਲਝਾਇਆ ਜਦੋਂ 2017 ਦੀਆਂ ਇਲੈਕਸ਼ਨਾਂ ਹੋਣੀਆਂ ਸੀ ਉਸ ਤੋਂ ਕੁਛ ਦੇਰ ਪਹਿਲਾਂ ਹੀ ਇਹ ਮਸਲਾ ਕਿਵੇਂ ਉੱਠਿਆ ਕਿਸ ਤਰ੍ਹਾਂ ਉੱਠਿਆ ਕਿਸ ਤਰ੍ਹਾਂ ਟਾਲਿਆ ਗਿਆ ਇਹ ਸਾਰੇ ਦਾ ਸਾਰਾ ਜਿਹੜਾ ਸਿਸਟਮ ਸੀ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਤਾਕਤਾਂ ਸੀ ਕਿਵੇਂ ਆਮ ਆਦਮੀ ਪਾਰਟੀ ਜਿਹੜੀ ਹੈਗੀ ਟਾਈਮ ਪਾਸ ਕਰਦੇ ਪਏ ਤੁਸੀਂ ਅਰੇ ਕਿਉਂ ਟਾਈਮ ਪਾਸ ਕਰਦੇ ਮੈਂ ਟਾਈਮ ਪਾਸ ਨਹੀਂ ਟਾਈਮ ਪਾਸ ਨਹੀਂ ਕਰਨਾ ਕੁਸ਼ਲਪਾਲ ਮਾਨ ਇਹ ਸਾਰੇ ਟਾਈਮ ਪਾਸ ਹੀ ਕਰੀ ਜਾਂਦੇ ਆ ਬਿਲਕੁਲ ਜੀ ਪਹਿਲਾਂ ਇਹ ਗੱਲ ਦੱਸੋ ਇਹ ਕਹਿੰਦੇ ਜੀ ਅਸੀਂ ਦੋਸ਼ੀ ਨਹੀਂ ਆ ਜਿਹੜੇ ਬੰਦੇ ਵੇਲੇ ਦੀ ਸਰਕਾਰ ਹੈ ਕਹਿੰਦੇ 2017 'ਚ ਮਸਲਾ ਉੱਠਿਆ ਸਰਬੱਤ ਖਾਲਸਾ 2015 'ਚ ਹੋਇਆ ਜਿਹੜੇ ਵੇਲੇ ਦੀ ਸਰਕਾਰ ਸੀ ਜਿਹਦੇ ਸਰਕਾਰ ਦੇ ਦੌਰਾਨ ਹੋਇਆ ਉਹ ਸਿੱਟ ਹੋਵੇ ਨਾ ਹੋਵੇ ਉਹ ਵੈਸੇ ਹੀ ਕਲਪਰੇਟ ਹੈ ਉਹਨਾਂ ਨੇ ਕੋਈ ਐਕਸ਼ਨ ਹੀ ਨਹੀਂ ਲਿਆ ਇੱਥੇ ਇੱਕ ਮਰਡਰ ਹੋ ਜੇ ਇੱਥੇ ਇੱਕ ਚੋਰੀ ਹੋ ਜੇ ਉਹਦਾ ਤਾਂ ਕਲਪਰੇਟ ਫੜਿਆ ਜਾਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਗਈ ਔਰ ਇੱਕ ਥਾਂ 'ਤੇ ਨਹੀਂ ਅਨੇਕਾਂ ਥਾਂ 'ਤੇ ਹੋ ਗਈ ਇਹਨਾਂ ਨੇ ਜਿਹੜੀ ਵੇਲੇ ਦੀ ਸਰਕਾਰ ਸੀ ਉਹਨੇ ਕੁਛ ਕੀਤਾ ਹੀ ਨਹੀਂ ਉਹ ਇਨਐਕਸ਼ਨ ਹੀ ਸੈਲਫ ਦੋਸ਼ੀ ਹੈ ਸੋ ਇਹਨਾਂ ਨੂੰ ਜਸਟੀਫਿਕੇਸ਼ਨ ਦੇਣ ਦੀ ਲੋੜ ਹੀ ਨਹੀਂ ਵੀ ਅਸੀਂ ਦੋਸ਼ੀ ਨਹੀਂ ਹੈ ਬਾਕੀ ਇਹ 2015 ਤੋਂ ਚੱਲ ਰਿਹਾ ਸਾਰੇ ਇੰਨੀਆਂ ਇੰਨੀਆਂ ਜੇਲ੍ਹਾਂ ਹੋ ਗਈਆਂ ਸਾਰਿਆਂ ਨੂੰ ਇਹ ਕਹਿੰਦੇ ਜੀ ਇਲੈਕਸ਼ਨ ਮੁੱਦਾ ਹੈ ਮੈਂ ਤੁਹਾਨੂੰ ਵੀ ਇਹ ਕਹਿਣਾ ਚਾਹੁੰਦਾ ਇਟਸ ਨੋਟ ਇਲੈਕਸ਼ਨ ਮੁੱਦਾ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਠੀਕ ਹੈ ਅਮੈਰੀਕਾ ਤੋਂ ਆ ਕੇ ਲੋਕਾਂ ਨੇ ਇੱਥੇ ਜੇਲ੍ਹਾਂ ਕੱਟੀਆਂ ਉਹਨਾਂ ਨੂੰ ਏਅਰਪੋਰਟ ਤੋਂ ਫੜ ਲਿਆ ਜਾਂਦਾ ਸੀ ਇਨ ਪੰਜਾਬ ਪੁਲਿਸ ਬੈਠੀ ਹੁੰਦੀ ਸੀ ਉਹ ਇਲੈਕਸ਼ਨ ਮੁੱਦਾ ਹੈ ਮੈਂ ਤੁਹਾਨੂੰ ਇਹ ਕੁਐਸਚਨ ਪੁੱਛ ਰਿਹਾ ਇਟ ਇਜ਼ ਨੋਟ ਇਲੈਕਸ਼ਨ ਮੁੱਦਾ ਪੁੱਛ ਲਓ ਤੁਸੀਂ ਹਾਂ ਪੁੱਛ ਸਕਦੇ ਹਾਂ ਭਈ ਇਹ ਤੁਸੀਂ ਕਹਿੰਦੇ ਹੋ ਇਲੈਕਸ਼ਨ ਮੁੱਦਾ ਪਹਿਲਾਂ ਕਿੱਥੇ ਸੀਗੇ ਕਿੱਥੇ ਜਦੋਂ ਚੋਣਾਂ ਨਹੀਂ ਸੀ ਉਦੋਂ ਪਹਿਲਾਂ ਕੀ ਕੀਤਾ ਕੀ ਕਿਉਂ ਨਹੀਂ ਕੀਤਾ ਬਰਗਾੜੀ ਮੋਰਚੇ ਜਦੋਂ ਖਤਮ ਹੋਇਆ ਉਸ ਗੈਪ ਦੇ ਵਿਚਾਲੇ ਕੀ ਕੀਤਾ ਤੁਸੀਂ ਬਰਗਾੜੀ ਮੋਰਚਾ ਕਦੋਂ ਖਤਮ ਹੋਇਆ ਡੇਟ ਕੀ ਹੈ ਤੁਹਾਨੂੰ ਪਤਾ ਹਾਂ ਪਤਾ ਦੱਸੋ ਜੀ ਹਾਂ ਮੈਂ ਕੋ ਦੱਸਾਂ ਤੁਸੀਂ ਦੱਸੋ ਨਾ ਤੁਸੀਂ ਦੱਸੋ ਬਰਗਾੜੀ ਮੋਰਚਾ ਖਤਮ ਨੂੰ ਕਿੰਨੇ ਦਿਨ ਹੋ ਗਏ ਕਿੰਨੇ ਦਿਨ ਹੋ ਗਏ ਤੁਸੀਂ ਦੱਸੋ ਕਿੰਨੇ ਦਿਨ ਖਤਮ ਹੋਇਆ ਮਾਨ ਬਰਗਾੜੀ ਮੋਰਚਾ ਖਤਮ ਹੋਇਆ ਉਦੋਂ ਬਾਅਦ ਸਰਕਾਰ ਨੇ ਐਕਸ਼ਨ ਲਿਆ ਜਦੋਂ ਸਰਕਾਰ ਨੇ ਸ਼ੋਰੇ ਦਿੱਤੀ ਸੁਣਨ ਦਾ ਮਾਤਾ ਵੀ ਰੱਖੋ ਤੁਸੀਂ ਵੀ ਰੱਖੋ ਫਤਿਹਗੜ੍ਹ ਸਾਹਿਬ ਇਕੱਠ ਕਰਨਾ ਜੀ ਇੱਥੇ ਇਕੱਠੇ ਹੋਣਾ ਜੀ ਉੱਥੇ ਇਕੱਠੇ ਨਹੀਂ ਹੋ ਸਕੇ ਠੀਕ ਹੈ ਫਿਰ ਅਸੀਂ ਇਕੱਠੇ ਮੋਰਚਾ ਲਾਵਾਂਗੇ ਸਾਡੇ ਵਿੱਚ ਕੋਈ ਮਨ ਮਟਾਵ ਨਹੀਂ ਉੱਥੇ ਇਕੱਠੇ ਨਹੀਂ ਹੋ ਸਕੇ ਯੂਨਾਈਟਿਡ ਕਾਲਜ ਦਾ ਵੱਖ ਤੁਰਿਆ ਫਿਰਦਾ ਸ਼੍ਰੋਮਣੀ ਦਾ ਵੱਖ ਤੁਰਿਆ ਫਿਰਦਾ ਕੋਈ ਮੋਰਚਾ ਲੱਗੇ ਨਾ ਲੱਗੇ ਉਹਦੇ ਵਿੱਚ ਪੋਲੀਟੀਕਲ ਇਸ਼ੂ ਹੈ ਕਿ ਨਹੀਂ ਹੈ ਠੀਕ ਹੈ ਕੋਈ ਪੋਲਿਟਿਕਸ ਨਹੀਂ ਕੋਈ ਪੋਲਿਟਿਕਲ ਗੁਰੂ ਸਾਹਿਬ ਮਹਾਰਾਜ ਦੀ ਬੇਦਬੀ ਪੋਲਿਟਿਕਲ ਇਸ਼ੂ ਕੋਈ ਪੋਲਿਟਿਕਲ ਇਸ਼ੂ ਨਹੀਂਗਾ ਪੋਲਿਟਿਕਲ ਫਾਰ ਇਲੈਕਸ਼ਨ ਨਹੀਂ ਹੈ ਤਾਰੀ ਸਾਹਿਬ ਤਾਰੀ
ਕਿਸੇ ਦਾ ਨਹੀਂ ਪਤਾ। ਕਮਲ ਜੀ ਬਰਾੜ ਕਮਾਲ ਨਹੀਂ, ਠੀਕ ਹੈ ਠੀਕ ਹੈ, ਮੈਂ ਤੁਹਾਡੇ ਸਵਾਲ ਤੇ ਆ ਰਿਹਾ, ਤੁਹਾਡੇ ਸਵਾਲ ਤੇ ਆ ਰਿਹਾ ਕਮਲ ਜੀ ਬਰਾੜ, ਤੁਹਾਡੇ ਮਾਮਲੇ ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਸੌਫਟ ਹੈ, ਵਜ੍ਹਾ ਕੀ ਹੈ? ਰਾਜਨੀਤਿਕ ਮੁੱਦੇ ਕੇਪੀ ਜੀ, ਰਾਜਨੀਤਿਕ ਮੁੱਦੇ ਇਲੈਕਸ਼ਨ ਲੜਨ ਲਈ ਬੜੇ ਨੇ, ਇੱਕ ਨੀ, ਪਰ ਇਹ ਰਾਜਨੀਤਿਕ ਮੁੱਦਾ ਨੀ, ਇਹ ਭਾਵਨਾ ਨਾਲ ਜੁੜਿਆ ਹੋਇਆ ਮੁੱਦਾ ਹੈ। ਮੈਂ ਇੱਕ ਗੱਲ ਪਹਿਲਾਂ ਅਕਾਲੀ ਦਲ ਵਾਲਿਆਂ ਦਾ ਜਵਾਬ ਦੇ ਦਿਆਂ, ਇਹ ਕਹਿੰਦੇ ਸੀ ਡਰਾਮੇ ਕਰਦੇ ਆ, ਡਰਾਮੇ ਮੈਂ ਦੱਸਦਾ ਕੌਣ ਕਰਦੇ ਆ, ਡਰਾਮੇ ਉਹ ਕਰਦੇ ਆ ਜਿਨ੍ਹਾਂ ਨੇ ਜਦੋਂ 794 ਸਫਿਆਂ ਦਾ ਇੱਕ ਚਲਾਨ ਪੇਸ਼ ਹੋਇਆ ਕੋਰਟ ਦੇ ਵਿੱਚ ਚਰਨਜੀਤ ਸਿੰਘ, ਚਰਨਜੀਤ ਸ਼ਰਮਾ SSP ਦੇ ਖਿਲਾਫ, ਤਾਂ ਡਰਾਮੇ ਕਰਨ ਵਾਲੇ ਅਕਾਲੀ ਦਲ ਨੇ ਆਪਦੇ ਨਿੱਜੀ ਅਖਬਾਰ ਦੇ ਰਾਹੀਂ, ਜਿਹੜੇ ਅਖਬਾਰ ਦੇ ਮਾਲਕ ਨੂੰ ਇਹਨਾਂ ਨੇ ਰਾਜ ਸਭਾ ਦੀ ਮੈਂਬਰੀ ਦਿੱਤੀ ਹੋਈ ਸੀ, ਉਹਦੇ ਰਾਹੀਂ ਇੱਕ ਸੀਨੀਅਰ ਪੱਤਰਕਾਰ ਤੋਂ ਇੱਕ ਸਟੋਰੀ ਬਣਾ ਕੇ ਅਖਬਾਰ ਚਲਾਤੀ ਕਿ SIT ਦੇ ਵਿੱਚ ਬਰੀ ਹੋ ਗਏ ਆ ਬਾਦਲ ਪਰਿਵਾਰ ਤੇ ਸਾਰਾ ਸਮੁੱਚਾ ਅਕਾਲੀ ਦਲ। ਕਿਵੇਂ ਲੱਗ ਜਾਂਦੀ ਕਮਲ ਜੀ ਬਰਾੜ ਸਟੋਰੀ? ਕਿਵੇਂ ਲੱਗ ਜਾਂਦੀ? ਲੱਗੀ ਆ, ਮੈਂ ਪੜਾਵਾਂ ਤੁਹਾਨੂੰ। ਨਹੀਂ ਨਹੀਂ ਠੀਕ ਆ, ਮੈਨੂੰ ਵੀ ਪਤਾ, ਮੈਨੂੰ ਵੀ ਪਤਾ। ਔਰ ਇਹੋ ਜਿਹੇ ਲੀਡਰ ਆ, 10 ਸਾਲ ਇਹੋ ਜਿਹਾ ਕੁਛ ਹੋ ਗਿਆ ਪੰਜਾਬ 'ਚ, ਮੈਂ ਤਾਂ ਬੇਨਤੀ ਕਰਦਾ ਹੱਥ ਬੰਨ ਕੇ ਧਾਰਨੀ ਸਾਹਿਬ ਨੂੰ ਵੀ ਤੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਵੀ, ਜਿਨ੍ਹਾਂ ਨੇ 10 ਸਾਲ ਨੌਜਵਾਨ ਨਸ਼ਿਆਂ 'ਤੇ ਲਾਏ, ਕਿਸਾਨ ਖੁਦਕੁਸ਼ੀਆਂ ਦੇ ਰਾਹ ਤੌਰ 'ਤੇ, ਔਰ ਉਹ ਲੋਕ ਗੁਰੂ ਦੀ ਬੇਅਦਬੀ ਦੇ ਦੋਸ਼ੀ ਆ। ਜੇ ਨਹੀਂ ਡਰ ਸੀ, ਇੱਕ ਗੱਲ ਸੁਣ, ਨਹੀਂ ਜੇ ਡਰ ਨਹੀਂ ਸੀ, ਜੇ ਭੈ ਨਹੀਂ ਸੀ, ਕੀ ਲੋੜ ਪਈ ਸੀ ਇਹਨਾਂ ਨੂੰ ਉਹਦੀ ਬਦਲੀ ਕਰਵਾਉਣ ਦੀ? ਕੀ ਲੋੜ ਪਈ? ਪਹਿਲੀ ਗੱਲ ਤਾਂ ਇਹ ਆ, ਜਿਹੜਾ ਇਹਨਾਂ ਨੇ ਆਪ ਕਮਿਸ਼ਨ ਬਣਾਇਆ, 2 ਸਾਲ ਉਹਨੂੰ ਮਿੱਟੀ ਘੱਟੇ 'ਚ ਰੋਲੀ ਰੱਖਿਆ, ਉਹ ਬਿਆਨ ਲੈਣ ਆਉਂਦਾ ਰਿਹਾ ਦਫ਼ਤਰ ਦੇ ਬਾਹਰ, ਉਹਨੂੰ ਜਿਵੇਂ ਚਪੜਾਸੀ ਹੁੰਦਾ ਉਹਨੂੰ ਬਿਠਾ ਕੇ ਮੋੜਦੇ ਰਹੇ, ਕੀ ਕਸੂਰ ਸੀ ਉਹਦਾ? ਪਹਿਲਾਂ ਆਪ ਲਾਇਆ, ਅਸੀਂ ਕਮਿਸ਼ਨ ਬਣਾਇਆ, ਅਸੀਂ ਜਾਂਚ ਕੰਪਲੀਟ ਕਰਦੇ ਹਾਂ, ਸਾਡਾ ਸਾਥ। ਮੈਂ ਬ੍ਰੇਕ ਲੈਣੀ, ਬ੍ਰੇਕ 'ਤੇ ਜਾਣ ਤੋਂ ਪਹਿਲਾਂ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ, ਇਹ ਪੋਲੀਟੀਕਲ ਇਸ਼ੂ ਨਹੀਂ ਬਣਾਇਆ ਜਾ ਰਿਹਾ? ਦੇਖੋ ਜੀ, ਲੋਕਾਂ ਦੀਆਂ ਭਾਵਨਾ ਨਾਲ ਹੀ ਚੱਲਦੀ ਹੈ ਪੋਲੀਟਿਕਸ, ਲੇਕਿਨ ਭਾਵਨਾਵਾਂ ਨੂੰ ਅਬਿਊਜ਼ ਕੀਤਾ ਜਾਂਦਾ। ਇੱਥੇ ਜਿੱਥੇ ਇਹਨਾਂ ਨੇ ਸੱਤਿਆਨਾਸ਼ ਕੀਤਾ ਸੀ, ਇਹਨਾਂ ਨੇ ਪੰਜਾਬ ਦਾ, ਇਹ ਕਿਉਂ ਕਦੋਂ ਹੋਇਆ? ਜਿਹੜੇ ਕਹਿੰਦੇ ਨੇ 17 ਦੀ ਇਲੈਕਸ਼ਨ ਤੋਂ ਪਹਿਲਾਂ ਹੋਇਆ, 17 ਦੀ ਇਲੈਕਸ਼ਨ ਤੋਂ ਪਹਿਲਾਂ ਨਹੀਂ ਹੋਇਆ। ਹਾਂ, ਜੇ ਤੁਹਾਡੇ ਦਿਲ 'ਚ ਕੋਈ ਦਰਦ ਹੁੰਦਾ ਨਾ, ਤਾਂ ਤੁਸੀਂ ਤੁਹਾਡੇ ਮਨ 'ਚੋਂ 15 ਨਿਕਲਣੀ ਸੀ ਗੱਲ, ਤੁਹਾਡੇ ਮਨ 'ਚ ਜੇ ਗੁਰੂ ਸਾਹਿਬ ਦਾ ਦਰਦ ਹੁੰਦਾ। ਇਹ ਉਦੋਂ ਹੋਇਆ ਸੀ ਜਦੋਂ ਪੰਜਾਬ ਦੇ ਕਿਸਾਨ ਆਤਮ ਹੱਤਿਆ ਕਰ ਰਹੇ ਸੀ, ਪਰ ਉਹ ਰੀਗਰੁੱਪ ਹੋਣਾ ਸ਼ੁਰੂ ਹੋ ਗਏ ਸੀ, ਧਰਨਿਆਂ 'ਤੇ ਬੈਠੇ ਸੀ, ਉਹ ਰੇਲ ਦੀਆਂ ਲਾਈਨਾਂ 'ਤੇ ਬੈਠੇ ਸੀ, ਉਦੋਂ ਇਹਨਾਂ ਨੇ ਕਰਾਇਆ, ਜਿਵੇਂ ਇਹਨਾਂ ਨੇ ਅਟੈਂਸ਼ਨ ਡਾਇਵਰਟ ਕਰਨ ਵਾਸਤੇ ਕਰਵਾਇਆ। ਫਿਰ 10 ਵਜੇ ਬੇਅਦਬੀ ਹੁੰਦੀ ਆ, ਸ਼ਾਮ ਨੂੰ 4 ਵਜੇ SSP ਜਾਂਦਾ, ਉਹ ਦੁਨੀਆਂ ਦੇ ਮਾਲਕ ਦੀ ਬੇਅਦਬੀ ਹੁੰਦੀ ਆ। ਉਹ ਤੁਸੀਂ ਉਸ ਤਰਫ ਤੋਂ ਨਾਂ ਦੇ ਵੋਟਾਂ ਲੈਂਦੇ ਹੋ, ਉਹਦਾ ਮੁੱਖ ਮੰਤਰੀ ਆ, SSP ਸ਼ਾਮ ਨੂੰ 4 ਵਜੇ ਜਾਵੇ, 24 ਘੰਟੇ ਵਿੱਚ ਸਾਰਾ ਕੁਝ ਖਤਮ ਹੋ ਜਾਂਦਾ, ਐਵੀਡੈਂਸ ਨਹੀਂ ਰਹਿੰਦਾ ਉੱਥੇ। ਇਹ ਪੋਲੀਟੀਕਲ ਇਸ਼ੂ ਕਿੰਦੇ ਲਈ ਆ? ਆਮ ਆਦਮੀ ਪਾਰਟੀ ਲਈ, ਕਾਂਗਰਸ ਲਈ, ਅਕਾਲੀ ਦਲ ਲਈ, BJP ਲਈ, ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਲਈ? ਇਨਸਾਫ ਪਸੰਦ ਬੰਦਾ ਦੁਨੀਆਂ 'ਚ ਕਿਤੇ ਬੈਠਾ, ਉਹਦੇ ਲਈ ਪੋਲੀਟੀਕਲ ਇਸ਼ੂ ਆ। ਜੇ ਇਸ ਤਰ੍ਹਾਂ ਦੇ ਲੋਕ ਪੋਲੀਟਿਕਸ 'ਚ ਅੱਗੇ ਹੋਣਗੇ ਤੇ ਫਿਰ ਹੋਰ ਬੇਅਦਬੀਆਂ ਹੋਣਗੀਆਂ, ਹੋਰ ਬੇਇਨਸਾਫੀਆਂ ਹੋਣਗੀਆਂ, ਜਿਸ ਤਰ੍ਹਾਂ ਗੋਧਰਾ ਹੋਇਆ, ਜਿਸ ਤਰ੍ਹਾਂ 84 ਹੋਇਆ, ਜਿਸ ਤਰ੍ਹਾਂ 86 ਹੋਇਆ, ਇਹ ਸਾਰੇ ਕੰਮ ਇਸ ਕਰਕੇ ਹੋਏ ਆ। ਇਹ ਬਿਲਕੁਲ ਹੋਣਾ ਚਾਹੀਦਾ ਪੋਲੀਟੀਕਲ ਇਸ਼ੂ, ਇਸ ਤਰ੍ਹਾਂ ਦੇ ਲੋਕਾਂ ਨੂੰ ਨੰਗੇ ਕਰਕੇ ਲੋਕਾਂ ਨੇ ਸਜ਼ਾ ਦੇਣੀ ਚਾਹੀਦੀ ਹੈ। ਇਸ ਮੁੱਦੇ ਤੇ ਪੋਲਰਾਈਜੇਸ਼ਨ ਕੀਤੀ ਗਈ, ਬਿਲਕੁਲ ਹੁਣ ਵੀ ਹੋ ਰਹੀ ਹੈ। ਥੋੜਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਬੇਅਦਬੀ ਸਿਰਫ ਸਿਆਸੀ ਮੁੱਦਾ, ਇਸੇ ਸਵਾਲ ਤੇ ਅਸੀਂ ਬਹਿਸ ਕਰ ਰਹੇ ਹਾਂ, ਬ੍ਰੇਕ ਤੋਂ ਵਾਪਸ ਆ ਕੇ ਹੋਰ ਸਵਾਲ ਪੁੱਛਾਂਗਾ ਜ਼ਰੂਰ। ਸਵਾਲ ਇੱਕੋ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਲੋਕ ਸਭਾ ਚੋਣਾਂ ਮੌਕੇ ਬੇਅਦਬੀ ਦਾ ਮੁੱਦਾ ਸਿਰਫ ਵੋਟ ਬੈਂਕ ਲਈ ਵਰਤਿਆ ਜਾ ਰਿਹਾ। ਬਾਠ ਸਾਹਿਬ, ਮੈਂ ਥੋੜ੍ਹਾ ਜਿਹਾ ਟੈਕਨੀਕਲ ਸਮਝਣਾ ਚਾਹੂੰਗਾ, ਕਾਨੂੰਨੀ ਨੁਕਤਾ ਸਮਝਣਾ ਚਾਹੂੰਗਾ। ਇੱਕ ਚਿੱਠੀ ਹੈਗੀ ਆ ਇਲੈਕਸ਼ਨ ਕਮਿਸ਼ਨ ਦੀ, ਇਸ ਚਿੱਠੀ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਜਦੋਂ ਤੁਰੰਤ ਪ੍ਰਭਾਵ ਨਾਲ ਤਬਾਦਲੇ ਦਾ ਹੁਕਮ ਦਿੱਤਾ ਜਾਂਦਾ, ਨਾਲ ਐਕਸ਼ਨ ਬਾਰੇ ਵੀ ਕਿਹਾ ਜਾਂਦਾ, ਇਸ ਐਕਸ਼ਨ 'ਤੇ ਸਰਕਾਰ ਨੇ ਕੀ ਐਕਸ਼ਨ ਲੈਣਾ? ਦੇਖੋ ਜੀ, ਪਹਿਲੀ ਗੱਲ ਤਾਂ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਕੋਲ ਕੋਈ ਵੀ ਜਦੋਂ ਕੰਪਲੇਂਟ ਜਾਂਦੀ ਹੈ, ਸ਼ਿਕਾਇਤ ਜਾਂਦੀ ਹੈ ਕਿ ਕੋਈ ਵੀ ਪੁਲਿਸ ਅਫਸਰ ਜਾਂ ਅਦਰਵਾਈਜ਼ ਕੋਈ ਵੀ ਆਫਿਸਰ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਹੈ, ਉਹ ਬਾਇਸਡ ਤੌਰ ਦੇ ਉੱਤੇ ਕੰਮ ਕਰ ਰਿਹਾ ਅਤੇ ਜਿਹੜੀ ਉਹਦੀ ਨਿਊਟਰਲ ਦੇ ਤੌਰ 'ਤੇ, ਇੰਡੀਪੈਂਡੈਂਟ ਦੇ ਤੌਰ ਦੇ ਉੱਤੇ ਨਹੀਂ ਹੈ ਅਤੇ ਕਿਸੇ ਦਾ ਪੱਖ ਲੈ ਰਿਹਾ, ਤਾਂ ਇਲੈਕਸ਼ਨ ਕਮਿਸ਼ਨ ਕੋਲ ਇਹ ਪਾਵਰ ਹੈ ਕਿ ਜੇ ਉਹ ਸਮਝਦੇ ਆ ਕਿ ਹਾਂ ਇਹ ਬਾਇਸਡ ਹੈ, ਤਾਂ ਉਹਦੀ ਟ੍ਰਾਂਸਫਰ ਕਰ ਸਕਦੇ ਆ। ਇਹ ਉਹਨਾਂ ਕੋਲ ਪਾਵਰ ਇਲੈਕਸ਼ਨ ਕਮਿਸ਼ਨ ਕੋਲ ਹੈ। ਮੈਂ ਥੋੜ੍ਹਾ ਪੰਜ ਤਰੀਕ ਨੂੰ ਇਹ ਆਰਡਰ ਹੁੰਦੇ, 5-4 ਨੂੰ ਕੈਪਟਨ ਅਮਰਿੰਦਰ ਸਿੰਘ ਮੰਮਸਰੀ ਦਾ ਕਾਗਜ਼ ਭਰਾਉਣ ਜਾਂਦੇ ਆ, ਉੱਥੇ ਸਟੇਟਮੈਂਟ ਦਿੰਦੇ ਆ ਕਿ ਜਦੋਂ ਕੋਡ ਆਪਰੇਟਰ ਲੈ ਗਿਆ ਉਦੋਂ ਅਫਸਰ ਵਾਪਸ ਆਊਗਾ, ਸਾਡੇ ਕੋਲ ਤਿਆਰ ਹੈਗੇ ਪੂਰੇ। ਇਹਦਾ ਮਤਲਬ ਹੈ ਬਿਲਕੁਲ ਬਿਲਕੁਲ ਠੀਕ, ਇਹਦਾ ਮਤਲਬ ਇਸੇ ਗੱਲ 'ਤੇ ਆ ਰਿਹਾ। ਅਤੇ ਦੂਸਰਾ ਜਿਹੜਾ ਉਹਨਾਂ ਨੇ ਆਪਦੀ ਜਿਹੜੀ ਚਿੱਠੀ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਲੈਟਰ ਜਾਂ ਆਰਡਰ ਕੀਤਾ, ਉਹਦੇ ਵਿੱਚ ਲਿਖਿਆ ਬਾਕੀ ਸਾਰੀਆਂ ਗੱਲਾਂ ਤੋਂ ਇਲਾਵਾ ਕਿ ਇਹਨਾਂ ਨੇ ਜਿਹੜੀਆਂ ਇੰਟਰਵਿਊਜ਼ ਵਗੈਰਾ ਦਿੱਤੀਆਂ ਨੇ ਕੰਵਰ ਵਿਜੇ ਪ੍ਰਤਾਪ ਸਿੰਘ ਨੇ, ਡੈਟ ਵਾਜ਼ ਏ ਵਾਇਲੇਸ਼ਨ ਆਫ ਦੀ ਕੋਡ ਆਫ ਕੰਡਕਟ, ਜਿਸ ਤਰ੍ਹਾਂ ਨਾਲ ਜੋ ਵੀ ਉਹਦੇ ਵਿੱਚ ਆਇਆ, 19-18 ਜਿਹੜਾ TV ਆ ਉਹਦੇ ਵਿੱਚ ਆਇਆ, ਉਹ ਸਾਰੀਆਂ ਗੱਲਾਂ ਦਾ ਵਿਸ਼ੇ ਨਾਲ ਉਹਨਾਂ ਨੇ ਕਿਹਾ ਕਿ ਜਿਹੜਾ ਇਹਨਾਂ ਨੇ ਲੈਪਸ ਕੀਤਾ ਅਤੇ ਵਾਇਲੇਸ਼ਨ ਕੀਤੀਆਂ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਕਾਰਵਾਈ ਜਿਹੜੀ ਆ ਉਹ ਸਾਰਾ ਕੁਝ ਉਹਨਾਂ ਨੇ ਗਵਰਨਮੈਂਟ ਦੇ ਉੱਤੇ ਛੱਡ ਦਿੱਤਾ ਕਿ ਉਹ ਦੇਖਣ ਕਿ ਹਾਂ ਕੀ ਵਾਕਿਆ ਕੋਈ ਲੈਪਸ ਹੋਏ ਨੇ ਜਾਂ ਵਾਕਿਆ ਕੋਈ ਵਾਇਲੇਸ਼ਨ ਜਿਹੜੀ ਹੈ ਉਹ ਹੋਈ ਹੈ। ਉਹਨਾਂ ਨੇ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਪ੍ਰਾਈਮਾ ਫੇਸੇ ਹੀ ਦੇਖਦਾ, ਮੁੱਢਲੇ ਤੌਰ ਦੇ ਉੱਤੇ ਦੇਖਦਾ ਕਿ ਹਾਂ ਕੀ ਬਾਇਸਡ ਕੋਈ ਇਸ ਤਰ੍ਹਾਂ ਦਾ ਜਿਹੜੀ ਆ ਉਹ ਐਕਟੀਵਿਟੀ ਹੋਈ ਹੈ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ ਉਹਦੇ ਮੁਤਾਬਕ ਜਿਹੜਾ ਹੈ ਉਹ ਐਕਸ਼ਨ ਲੈ। ਸਰਕਾਰ ਐਕਸ਼ਨ ਲੈਣ ਦੇ ਲਈ ਪਾਬੰਦ ਹੈ ਜਾਂ ਨਹੀਂ? ਸਰਕਾਰ ਜਿਹੜੀ ਹੈ ਉਹ ਕੋਈ 100% ਪਾਬੰਦ ਨਹੀਂ ਹੈ, ਸਰਕਾਰ ਦੀ ਜਿਹੜੀ ਆਪਣੀ ਡਿਸਕ੍ਰੀਸ਼ਨ ਹੈ ਉਹ ਦੇਖੇਗੀ। ਫਸਟਲੀ ਵੇਖੋ ਆਪਣਾ ਜਿਹੜਾ ਇੱਕ ਪ੍ਰਿੰਸੀਪਲ ਜਿਹੜਾ ਇੱਕ ਹੈ ਜਿਹਨੂੰ ਅਸੀਂ ਗੋਲਡਨ ਪ੍ਰਿੰਸੀਪਲ ਆਫ ਜਸਟਿਸ ਕਹਿੰਦੇ ਹਾਂ ਕਿ ਯੂ ਕੈਨ ਨੋਟ ਕੰਡੈਮ ਐਨੀਬਾਡੀ ਵਿਦਾਊਟ ਹੇਅਰਿੰਗ ਹਿਮ। ਜੇ ਤੁਸੀਂ ਉਹਦੇ 'ਤੇ ਕੋਈ ਐਕਸ਼ਨ ਲੈਣਾ ਤਾਂ ਪਹਿਲਾਂ ਉਹਨੂੰ ਨੋਟਿਸ ਦੇਣਾ ਪਏਗਾ, ਉਹਦੇ ਉੱਤੇ ਤੁਸੀਂ ਜਿਹੜੀ ਆਪਣੀ ਜਾਂਚ ਕਰਾਓਗੇ ਕਿ ਹਾਂ ਵਾਕਿਆ ਕੀ ਉਹ ਦੋਸ਼ੀ ਹੈ ਜਾਂ ਉਹਨੇ ਜਿਹੜਾ ਵਾ ਆਪਣੇ ਗੁੱਡ ਫੇਥ ਦੇ ਵਿੱਚ ਜਾਂ ਆਪਣੀ ਡਿਊਟੀ ਨੂੰ ਨਿਭਾਉਂਦਿਆਂ ਹੋਇਆਂ ਇਸ ਤਰ੍ਹਾਂ ਦੀ ਜਿਹੜੀ ਸਟੇਟਮੈਂਟ ਹੈ ਜਾਂ ਟੀ ਵੀ ਦੇ ਉੱਤੇ ਆ ਕੇ ਉਹਨੇ ਇੰਟਰਵਿਊ ਦੇ ਦਿੱਤੀ, ਇਹਦੇ ਨਾਲ ਕੋਈ ਬੇਸਿਕ ਵਾਇਲੇਸ਼ਨ ਨਹੀਂ ਹੋਈ। ਇਸ ਕਰਕੇ ਉਹ ਉਹਦੇ ਉੱਤੇ ਜਿਹੜਾ ਵਾ ਡਿਸਾਈਡ ਕਰਨਗੇ ਇਸ ਪੱਖੋਂ। ਦੂਸਰੀ ਜਿਹੜੀ ਗੱਲ ਹੈ ਇਹ ਬਿਲਕੁਲ ਠੀਕ ਗੱਲ ਹੈ ਕਿ ਜਿਹੜਾ ਜਦੋਂ ਇਲੈਕਸ਼ਨ ਕਮਿਸ਼ਨ ਜਿਹੜਾ ਵਾ ਉਹ ਆਰਟੀਕਲ 324 ਜਿਹੜਾ ਸਾਡੇ ਸੰਵਿਧਾਨ ਦਾ ਉਹਦੇ ਮੁਤਾਬਕ ਉਹਦੇ ਕੋਲ ਪਾਵਰ ਹੈ ਸੁਪਰਇੰਟੈਂਡੈਂਸ ਡਾਇਰੈਕਸ਼ਨ ਐਂਡ ਕੰਟਰੋਲ ਇਲੈਕਸ਼ਨ ਦਾ, ਪੂਰੇ ਸਿਸਟਮ ਦਾ ਪਾਰਲੀਮੈਂਟ ਤੋਂ ਲੈ ਕੇ ਸਭ ਇਲੈਕਸ਼ਨ ਦਾ ਜਿਹੜਾ ਉਹਨਾਂ ਕੋਲ ਪਾਵਰਸ ਹੈ ਔਰ ਉਹ ਇਹਦੇ ਅੰਡਰ ਜਿਹੜਾ ਜਿਹੜਾ ਟਾਈਟਲ ਆਉਂਦਾ ਸੁਪਰਇੰਟੈਂਡੈਂਸ ਡਾਇਰੈਕਸ਼ਨ ਐਂਡ ਕੰਟਰੋਲ ਉਹ ਉਹਨਾਂ ਚਿਰ ਤੱਕ ਹੀ ਹੈ ਜਦੋਂ ਉਹ ਮਾਡਲ ਕੋਡ ਆਫ ਕੰਡਕਟ ਸ਼ੁਰੂ ਹੁੰਦਾ ਜਦੋਂ ਇਲੈਕਸ਼ਨ ਡਿਕਲੇਅਰ ਹੁੰਦੀ ਹੈ ਅਤੇ ਜਦੋਂ ਉਸ ਤੋਂ ਬਾਅਦ ਜਿਹੜਾ ਇਲੈਕਸ਼ਨ ਪ੍ਰੋਸੈਸ ਹੈ ਉਹ ਕੰਪਲੀਟ ਹੁੰਦਾ ਉਹਦੇ ਵਿੱਚ ਉਹਨਾਂ ਕੋਲ ਪੂਰੀ ਪਾਵਰ ਹੈ। ਉਸ ਤੋਂ ਪਹਿਲਾਂ ਅਤੇ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਜਿਹੜੀ ਹੈ ਉਹ ਗਵਰਨਮੈਂਟ ਦੀ ਫੰਕਸ਼ਨਿੰਗ ਦੇ ਵਿੱਚ ਐਡਮਿਨਿਸਟ੍ਰੇਸ਼ਨ ਦੇ ਵਿੱਚ ਨਹੀਂ ਕਰ ਸਕਦਾ। ਹਾਂ ਗਵਰਨਮੈਂਟ ਕੋਲ ਪਾਵਰ ਹੈ ਕਿ ਇਮੀਡੀਏਟ ਜਦੋਂ ਇਲੈਕਸ਼ਨ ਪ੍ਰੋਸੈਸ ਕੰਪਲੀਟ ਹੁੰਦਾ ਦੇ ਕੈਨ ਰੀਕਾਲ ਦੈਟ ਆਫੀਸਰ ਐਂਡ ਗਿਵ ਹਿਮ ਦਿਸ ਰਿਸਪੋਨਸਿਬਿਲਟੀ। ਬਰਾੜ ਸਾਹਿਬ, ਕਮਲਜੀ ਬਰਾੜ, ਤੁਸੀਂ ਕੁੰਵਰ ਵਿਜੇ ਪ੍ਰਤਾਪ ਦੇ ਸੇਫਗਾਰਡ ਬਣ ਕੇ ਖੜੇ ਹੋ ਕਿ ਸਾਡਾ ਅਫਸਰ ਹੈ, ਸਾਡਾ ਅਫਸਰ ਗਲਤ ਨਹੀਂ ਕਰ ਸਕਦਾ ਗਾ। ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟ ਕਲੀਅਰ ਕੱਟ ਦੱਸਦੀ ਪਈ ਹੈ। ਕਮਲਜੀ ਬਰਾੜ, ਇਲੈਕਸ਼ਨ ਕਮਿਸ਼ਨ ਜਦੋਂ ਇਹ ਹਦਾਇਤਾਂ ਕਰਦਾ ਕਿ ਐਕਸ਼ਨ ਹੋਣਾ ਚਾਹੀਦਾ, ਤੁਸੀਂ ਕੀ ਐਕਸ਼ਨ ਲਿਆ ਜਾਂ ਕੁੰਵਰ ਵਿਜੇ ਪ੍ਰਤਾਪ ਤੋਂ ਕੋਈ ਤੁਸੀਂ ਜਵਾਬ ਤਲਬੀ ਕੀਤੀ ਹੈ? ਨਹੀਂ, ਤੁਸੀਂ ਇਹ ਦੇਖੋ ਵੀ ਜਦੋਂ 2 ਸਾਲ ਲੰਘੇ ਆ ਜਾਂ ਚੱਲਦੀ ਨੂੰ ਅਤੇ 10-15 ਦਿਨ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ, ਕਿਉਂਕਿ ਉਹਦੀ ਇਮਾਨਦਾਰੀ 'ਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਜੇ ਉਹ ਇਮਾਨਦਾਰ ਨਾ ਹੁੰਦਾ ਤਾਂ ਬਾਦਲਾਂ ਨੂੰ ਤਾਂ ਡਰ ਭੈ ਕੋਈ ਨਹੀਂ ਸੀ, ਕਿਉਂਕਿ ਬਾਦਲ ਆਪ ਬਹੁਤ ਨਹੀਂ। ਉਹ ਠੀਕ ਹੈ ਗੱਲ, ਇਲੈਕਸ਼ਨ ਇਲੈਕਸ਼ਨ ਕਮਿਸ਼ਨ ਤੁਹਾਨੂੰ ਡਾਇਰੈਕਟ ਕਰ ਰਿਹਾ ਕਮਲਜੀ ਬਰਾੜ, ਮੇਰਾ ਸਵਾਲ ਬੜਾ ਸਿੰਪਲ ਹੁੰਦਾ, ਇਲੈਕਸ਼ਨ ਕਮਿਸ਼ਨ ਤੁਹਾਨੂੰ ਡਾਇਰੈਕਟ ਕਰ ਰਿਹਾ ਸੀ, ਉਹ ਸਵਾਲ ਦਾ ਜਵਾਬ ਲੋਕ ਸੁਣਨਾ ਚਾਹੁੰਦੇ ਆ। ਮੈਂ ਤੁਹਾਡੇ ਸਵਾਲ 'ਤੇ ਆ ਰਿਹਾ, ਮੈਂ ਕਹਿੰਦਾ ਵੀ ਸਭ ਜਾਣਦੇ ਆ ਕਿ ਪੰਜਾਬ ਦਾ ਸਭ ਤੋਂ ਕਰਪਟ ਪਰਿਵਾਰ ਬਾਦਲ ਆ, ਔਰ ਬਾਦਲ ਲਈ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਪੰਜਾਬ ਦੇ ਵਿੱਚ ਜਿਹਨੂੰ ਉਹ ਖਰੀਦ ਨਾ ਸਕੇ। ਇੱਕੋ ਇੱਕ ਬੰਦਾ ਜਿਹੜਾ ਅਫਸਰ ਸਾਡਾ ਲਾਇਆ ਸੀ ਇਮਾਨਦਾਰ, ਖਰੀਦਿਆ ਨਹੀਂ ਗਿਆ, ਝੁਕਿਆ ਨਹੀਂ। ਇਸ ਕਰਕੇ ਇਹਨੂੰ ਬਦਲਣ ਲਈ ਇਹ ਕੁਝ ਹੀ ਹਰਕਤ ਕੀਤੀ ਗਈ ਆ ਆਪਦੀ ਸਰਕਾਰ ਦੇ ਰਾਹੀਂ, ਆਪਦੇ ਸਾਧਨਾਂ ਦੇ ਰਾਹੀਂ, ਔਰ 15-20 ਦਿਨ ਦਾ ਪ੍ਰੋਸੈਸ ਆ, ਕੋਈ ਗੱਲ ਨਹੀਂ, ਫਿਰ ਸਾਹਮਣੇ ਆ ਜਾਣਾ। ਬਾਕੀ ਚਾਰ ਤਾਂ ਹੈ ਨਾ ਤੁਹਾਡੇ ਕੋਲ ਐਸਸੀਟੀ ਮੈਂਬਰ, ਬਾਕੀ ਕੀ ਕਰਦੇ ਪਏ? ਜਾਂਚ ਚੱਲ ਰਹੀ ਹੈ, ਜਾਂਚ ਕਿਹੜਾ ਬੰਦ ਹੋ ਗਈ ਆ? ਜਾਂਚ ਇਲੈਕਸ਼ਨ ਕਮਿਸ਼ਨ ਦਾ ਜਦੋਂ ਇੱਕ ਪ੍ਰੋਸੈਸ ਹੋ ਗਿਆ ਨਾ, ਇੱਕ ਬੰਦਾ ਤਬਾਦਲਾ ਕਰਤਾ, ਦੂਜਾ ਜਾਊਗਾ ਬਿਆਨ ਲੈਣ ਉਹਨੂੰ ਬਦਲਣਗੇ, ਤੀਜਾ ਜਾਊ ਫਿਰ ਉਹਨੂੰ ਬਦਲਣਗੇ। ਅਮਰਜੀਤ ਤਾਰਨੀ, ਅਮਰਜੀਤ ਤਾਰਨੀ, ਜੇ ਸੱਚ ਬੋਲਣਾ ਗੁਨਾਹ ਹੈ, ਠੀਕ ਹੈ, ਆ ਰਿਹਾ ਕੋਈ ਤਰਸ ਮਾਰਿਆ। ਅਮਰਜੀਤ ਤਾਰਨੀ, ਤੁਸੀਂ ਐਕਸ਼ਨ ਮੰਗਦੇ ਪਏ ਸੀ ਕੁੰਵਰ ਵਿਜੇ ਪ੍ਰਤਾਪ 'ਤੇ, ਕੀ ਐਕਸ਼ਨ ਹੋਇਆ? ਅਸੀਂ ਨਹੀਂ ਸੀ ਮੰਗਦੇ, ਅਸੀਂ ਕੀ ਮੰਗਦੇ ਸੀ ਉਹ ਚਿੱਠੀ ਦਿਖਾ ਦਿਓ ਮੈਨੂੰ। ਮੈਨੂੰ ਮੇਰੀ ਸੁਣ ਲਓ ਪਹਿਲਾਂ ਸਰ, ਦੱਸ ਦਿਓ ਤਾਰਨੀ ਸਾਹਿਬ, ਪਬਲਿਕ ਡੋਮੇਨ ਵਿੱਚ ਰੱਖੋ ਨਾ, ਤੁਸੀਂ ਉਹ ਚਿੱਠੀ ਕਿਉਂ ਨਹੀਂ ਰੱਖਦੇ ਪਏ? ਤੁਸੀਂ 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 ਪਬਲਿਕ ਡੋਮੇਨ ਵਿੱਚ ਚਿੱਠੀ ਕਿਉਂ ਨਹੀਂ ਰੱਖਦੇ ਤਾਰਨੀ ਸਾਹਿਬ? ਮੇਰੀ ਸੁਣੋ ਗੱਲ, ਤੁਸੀਂ ਚਿੱਠੀ ਵਿੱਚ ਲਿਖਿਆ ਗਿਆ ਸੀ ਅਸੀਂ ਵੀ ਜਾਣਾ ਚਾਹੁੰਦੇ, ਸਾਰੇ ਲੋਕ ਜਾਣਾ ਚਾਹੁੰਦੇ ਆ। ਉਹਦਾ ਕੰਡਕਟ ਲਿਖਿਆ ਸੀ ਕਿ ਉਹਦਾ ਕੰਡਕਟ ਕੀ ਸੀ? ਕਾਂਗਰਸ ਦੇ ਬਰਾੜ ਸਾਹਿਬ ਨੇ ਬੜੀ ਵਧੀਆ ਤਰੀਕੇ ਨਾਲ ਇੱਕ ਦੂਜੇ ਜਵਾਬ ਦੇਈ, ਚਲੋ ਬੜਾ ਸੌਖਾ, ਬੜਾ ਤਾਰਨੀ ਸਾਹਿਬ ਬੋਲੋ ਬੋਲੋ ਬੋਲੋ, ਬੜੇ ਸੌਖੇ ਤਰੀਕੇ ਨਾਲ ਇਹਨਾਂ ਕੋਲ ਨਾ ਇੱਕ ਜੱਜਮੈਂਟ ਸੀਟ ਆਫ ਵਿਕਰਮਾ ਦਿੱਤੇ ਆ, ਕਾਂਗਰਸ ਕੋਲ ਰੱਖੀ ਵੀ ਆ, ਇਹ ਜਿਹਨੂੰ ਮਰਜ਼ੀ ਠੱਪਾ ਲਾ ਕੇ ਇਮਾਨਦਾਰ ਬਣਾ ਦੇਣ, ਜਿਹਦੇ ਮਰਜ਼ੀ ਠੱਪਾ ਲਾ ਕੇ ਕਰਪਟ ਬਣਾ ਦੇਣ। ਮੈਂ ਕੋਲੋਂ ਕਹਿੰਦਾ ਸਾਰੀ ਦੁਨੀਆ ਜਾਣਦੀ ਹੈ, ਤੁਸੀਂ ਜੋ ਮਰਜ਼ੀ ਕਹੋ, ਜੋ ਮਰਜ਼ੀ ਕਹੋ, ਤੁਸਾਂ ਦਾ ਕਹਿਣ ਦਾ ਹੱਕ ਹੈਗਾ। ਨਹੀਂ, ਐਤਕੀ ਉਹਦੀ ਜਾਇਦਾਦ 'ਚ ਵਾਧਾ ਦੇਖ ਲਓ ਕਿੰਨਾ ਹੋਇਆ, ਸੁਖਬੀਰ ਬਾਦਲ ਦਾ ਕਿਹੜੀ ਉਹਦੇ ਕੰਮ, ਕਿਹੜੀ ਉਹਨੇ ਕਹੀ ਮਾਰ ਕੇ ਕਮਾਇਆ ਪੈਸੇ। ਮੇਰੀ ਗੱਲ ਸੁਣੋ, ਕਾਹਦੇ ਲਈ ਕਮਲਜੀ ਬਰਾੜ, ਕਮਲਜੀ ਬਰਾੜ, ਜੇ ਤੁਸੀਂ ਕਰਪਟ ਕਹਿ ਰਹੇ ਹੋ, ਮੈਂ ਆ ਰਿਹਾ ਤੁਹਾਡੇ ਕੋਲ ਆ ਰਿਹਾ ਤਾਰਨੀ ਸਾਹਿਬ, ਤੁਹਾਡੇ ਕੋਲ ਆ ਰਿਹਾ ਕਮਲਜੀ ਬਰਾੜ, ਜੇ ਤੁਸੀਂ ਉਹਨੂੰ ਕਰਪਟ ਕਹਿ ਰਹੇ ਹੋ, ਤੁਸੀਂ ਇਸ ਮਾਮਲੇ 'ਚ ਕਰਪਟ ਕਹਿ ਰਹੇ ਹੋ ਨਾ, ਕਿਉਂਕਿ ਹੋਰ ਮਾਮਲੇ 'ਚ ਕਹਿ ਰਹੇ ਹੋ, ਫਿਰ ਤੁਸੀਂ ਕੀਤਾ ਕੀ ਹੈ? ਤੁਹਾਡੀ ਸਰਕਾਰ ਹੈ, ਪਾਓ ਉਹਨਾਂ ਨੂੰ ਅੰਦਰ, ਕਿਉਂ ਤੁਸੀਂ ਤੁਸੀਂ ਕੀ ਕਰਦੇ ਪਏ ਹੋ? ਤੁਹਾਡੇ ਜਾਮੜਾ ਦੇ ਮਿਲੇ ਹੋਏ ਤੁਸੀਂ, ਸਭ ਤੋਂ ਬੜਾ ਕਰਪਟ ਹੁੰਦਾ ਜਿਹੜਾ ਕਰਪਟ ਤੇ ਐਕਸ਼ਨ ਨਾ ਲਵੇ ਉਹ ਸਭ ਤੋਂ ਬੜਾ ਕਰਪਟ ਹੁੰਦਾ। ਹੁਣ ਮੇਰੀ ਸੁਣ ਲਿਓ ਜੀ, ਕਿ ਇਹਦੇ ਵਿੱਚ ਜਿੱਥੋਂ ਤੱਕ
वकील साहब सिर्फ मेरी गल समझ सकते हैं और जवाब दे सकते हैं सामने रख दो क्लियर हो जाए शिकायत की इन्वेस्टिगेशन होंदी है जिहड़ी इट्स एंटायरली सीक्रेट डॉक्यूमेंट ईवन मैं तुहानू इत्थे तक दस दिंदा कि आरटीआई दे विच भी तुसी पुलिस फाइल दी नकल नहीं लै सकदे इत्थे तक सीक्रेट डॉक्यूमेंट जिन्ना चिर तक इन्वेस्टिगेशन जदों तक इन्वेस्टिगेशन कंप्लीट नहीं होंदी एंड चलान इज नॉट प्रेजेंटेड बिफोर द कोर्ट उदों तक पर एक सिट दा अफसर वन ऑफ द मैंबर नॉट हैड ऑफ द सिट हैड ऑफ द सिट किते नहीं आउंदा ओ तीए दिन जाके प्रेस दे विच बैठ जांदा है ओ अपनी भाषा दे विच जिहड़ा हैगा सारा कुछ ढिड नूं बोलना शुरू कर दिंदा हमने ये किया हमने वो किया हमने मैनू ये दस देण भी सिट दे मैंबर कोल या इनवेस्टिगेटिंग ऑफिसर कोल की राइट हैगा कि वह प्रेस दे विच जा सके एक राइट मैनूं दस देण किते लीगली भी और प्रेस नूं जाके ओह इनवेस्टिगेशन नहीं करे तारी साहिब तुहानूं क्यों लगदा कि जदों जे कुंवर विजय प्रताप दी वापसी हुंदी आ ते ओह दुबारा मीडिया विच नहीं जाणगे जी सदके आवे उस तों बाद तुहाडा एक्शन की होगा साडा एक्शन मैं उदों चोण कमिश्नर काम नहीं कर रहा होगा एक्शन सरकार काम कर रही होगी साडे कोल एक्शन इह हैगा कि एक्शन है जिहड़ा इस तों कांग्रेस दा साबित हुंदा नंबर 2 वी आर अंडर द कॉन्स्टिट्यूशन जिस बंदे जिहड़ा बंदा बायस हैगा साडे कोल राइट हैगा एज पर कॉन्स्टिट्यूशन असीं ओहदी बदली दी मंग कर सकदे आ तारी साहब तुसीं जिहड़े उहनां दे सन्मान दित्ते कुंवर विजय प्रताप नूं उहनां दी वापसी दी मंग लिखी है देखो इह गल हैगी उहनां दी वापसी दी मंग लिखी है तुसीं लाया सी उहनां नूं तुसीं लाया सी याद कर लो ते भुल जांदे हो तुसीं फिर ओही गल सन्मान वापस लैणे उहनां तों इक बंदा जिहड़े सन्मान दित्ते आ कुंवर विजय प्रताप नूं ओह वी वापस लैणे आ ताली दा ने लिखिया चिट्ठी विच कोई गल नहीं कही हैगी इस तरहां दी कुलतार संधवा असीं कहिंदे इक बंदा अज चंगा कम्म कर रहा आ रहा माड़ा कर रहा ठीक है कुलतार संधवा कुंवर विजय प्रताप ते ही उंगल क्यों चक्की गई मैं तुहानूं इक गल दस्सां कुंवर विजय प्रताप कोई अरशों नहीं डिग्गिया वो बंदे वर्गा बंदा ठीक है जी पर जिस दिन कुंवर विजय प्रताप की सिट दे विच नॉमीनेशन हुंदी आ कैबिनेट दे विच इह कैबिनेट दे विचों मैनूं खबर मिली आ उत्थे रौला पिया की रौला पिया वो कहिंदे ज़्यादा इमानदार इहनूं लाउणा नहीं इहने अपने हिसाब नाल नहीं चलना बहुत रौला पिया उत्थे कैबिनेट च अच्छा कैबिनेट च रौला पिया कि कहिंदे बहुत इमानदार बंदा इहने किसे दी बंदनी नहीं इहने रेस तों पैर नहीं चकना इहने कम चक देना और ये उस डायरेक्शन वाले चल रहा है पहला भी इन्हें एस जी पी सी की एक इनकुआरी की बादल साहब के कहने पर वो इन्हें कोई कपला फड़ लिया बादल साहब ने फाइल फड़ के कोले रख ली तो यती बदली तो मतलब ये सारा ये उस तरह का बंदा वो एक ईमानदार बंदा जी गल कर मैं ये समझ आ रहा जी कि दोनों ही आपस में मिले हुए यस और हुण एक कुंवर विजय प्रताप पंजाब सरकार की पिछली पंजाब सरकार की जिहड़ी जिहड़ी बचाउणा चाहुंदी सी बेअदबी वालां नूं उहनां दी गले दी हड्डी है पंजाब दे लोक लवा के ओह तों इंसाफ लै लैणगे तुसीं एग्री करदे हो इस गल एक्सट्रैक्ट तुसीं एग्री करदे हो इस गल या जिहड़ी कुलतार संधवा ने कही है बिल्कुल एग्री करदे हो एक छोटा ब्रेक लूंगा ब्रेक तों वापस आऊंगा वापस आके होर सवाल होणगे आखिरी हिस्से विच तुसीं आवांगे कि बेअदबी सिर्फ सियासी मुद्दा जदों सानूं इह पुछिया जावे कि बेअदबी सिर्फ सियासी मुद्दा तां उहदा जवाब आ जिहड़ा तीन सैगमेंट दे विच तुहाडे सामने आ चुक्किआ है ब्रेक तों वापस आके होर सवाल होणगे स्थिति होर क्लीयर हो जावे लोग सभा चोणों मौके भी सवाल असी पूछ रहे हैं कि लोग सभा चोणों मौके भी बेअदबी का मुद्दा सिर्फ वोट बैंक लिए वरता जा रहा है थोड़ा जहा बाट साहब क्लीयर कर दो टैक्नीकली मैं जी जी दो गल्लां कहणियां ने इस इशू दे क्योंकि बहुत ही जिहड़ा सेंसिटिव थोड़ा संखेप रखियो मैं संखेप बहुत ही संखेप रखूंगा मैं ज्यादा लम्मा चौड़ा बोलदा नहीं हुंदा वड्डा लीडर तां मैं ना लीडर है ही नहीं चलो चंगी गल हां जी जिहड़ा इशू है ना कि वेखो जिहड़ी ये इन्वेस्टिगेशन चल रही है पूरी जांच चल रही है ये बहुत ही सेंसिटिव जिहड़ा मसला है इस जांच के दौरान किसी नूं भी इजाजत नहीं हुंदी कि वह इस नूं बाहर जाके दसे तो ये जिहड़ा जाण बुझ के ये नहीं है कि कंवर विजय प्रताप सिंह जिहड़ा एक छोटा जिहा ऑफिसर है तो उन्हें जिहड़ा अणजाणे दे विच कोई गल हो गई ये जिहड़ियां टीवी दे उत्ते आउणा और लगातार जिहड़ियां इक करनियां ये खुद इस गल का सद्दा दिंदा कि इलैक्शन प्रोसैस जो आउण उन्हां नूं पता है कि जिहड़ा कोड ऑफ कंडक्ट जिहड़ा लागू हो गया फिर भी टीवी दे उत्ते रिपीटेडली जाणा और उहदे विच जिहड़ा पहली गल तां है कि जिहड़ा अलाउड नहीं है ये कोई भी जिहड़ी जानकारी दे दूसरी वो चीज़ा जिहड़ियां वा लीक कर रही जिहड़ियां कि जिहदे विच दोषी पाए जांदे ने
ਤਾਂ ਕਿ ਉਹਨਾਂ ਨੂੰ ਥੋੜ੍ਹੀ ਬਹੁਤ ਮਦਦ ਮਿਲ ਜਾਵੇ ਜਾਂ ਉਹ ਜਿਹੜੇ ਉਹ ਵਾਕਫ ਹੋ ਜਾਣ ਕਿ ਹਾਂ ਕੋਈ ਨਾ ਕੋਈ ਜਿਹੜੀ ਗੱਲ ਹੈ ਉਹ ਚੱਲ ਰਹੀ ਹੈ। ਥੋੜ੍ਹਾ ਕਲੀਅਰ ਕਰ ਦਿਓ, ਜੇ ਕੋਡ ਕੋਨੈਕਟ ਨਾ ਲੱਗਿਆ ਹੁੰਦਾ ਕੁੰਵਰ ਵਿਜੇ ਪ੍ਰਤਾਪ ਉਸ ਤੋਂ ਪਹਿਲਾਂ ਵੀ ਬਿਆਨ ਦੇ ਰਹੇ ਸੀਗੇ, ਉਦੋਂ ਕੀ ਐਕਸ਼ਨ ਹੋ ਸਕਦਾ ਸੀ? ਉਦੋਂ ਕਿਸੇ ਨਹੀਂ ਸੀ ਛੇੜਨਾ ਕਿਉਂਕਿ ਉਹਨਾਂ ਦੇ ਆਪਦੇ ਸੀ, ਉਦੋਂ ਵੀ ਰੋਕਣਾ ਚਾਹੀਦਾ ਸੀ, ਇਹਦਾ ਮਤਲਬ ਬਾਠ ਸਾਹਿਬ ਤੁਹਾਡੇ ਕਹਿੰਦਾ ਮਤਲਬ ਹੈ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਬਿਆਨ ਆ ਰਹੇ ਸੀ? ਮੈਂ ਕੁਛ ਨਹੀਂ ਕਹਿ ਰਿਹਾ, ਮੈਂ ਤਾਂ ਇੰਡੀਕੇਸ਼ਨ ਦੇ ਰਿਹਾ ਕਿ ਕੀ ਹੈ। ਲਾਸਟ ਗੱਲ ਕਰ ਰਿਹਾ ਕਿ ਠੀਕ ਹੈ, ਇਲੈਕਸ਼ਨ ਕਮਿਸ਼ਨ ਨੇ ਜਿਹੜਾ ਵਾ ਉਹ ਉਹਨੂੰ ਬਦਲ ਦਿੱਤਾ, ਪਰ ਸਰਕਾਰ ਜਿਹੜੀ ਇੰਨੀ ਤਾਂ ਨਹੀਂ ਹੈਂਡੀਕੈਪਡ ਹੈ ਕਿ ਉਹਦੇ ਕੋਈ ਨਹੀਂ ਹੈ, ਦੇ ਕੈਨ ਫਾਈਲ ਦਾ ਰਿਵਿਊ ਬੜਾ ਸਟਰੋਂਗਲੀ ਕਰ ਸਕਦੇ। ਇਹਦਾ ਮਤਲਬ ਇਹ ਹੈ ਸਰਕਾਰ ਦਾ ਜਵਾਬ ਜਿਹੜਾ ਸੀਗਾ ਇਲੈਕਸ਼ਨ ਕਮਿਸ਼ਨ ਨੂੰ ਗਿਆ ਉਹ ਕਮਜ਼ੋਰ ਸੀਗਾ? ਮੈਂ ਨਹੀਂ ਕਹਿੰਦਾ ਕਮਜ਼ੋਰ ਸੀ ਕਿ ਨਹੀਂ, ਬੜਾ ਸਟਰੋਂਗਲੀ ਪੁੱਟ ਕਰ ਸਕਦੇ ਆ ਕਿ ਜਿਹੜੀ ਇਨਵੈਸਟੀਗੇਸ਼ਨ ਆ ਬੜੀ ਸੈਂਸਿਟਿਵ ਪੁਆਇੰਟ ਦੇ ਉੱਤੇ ਪਹੁੰਚ ਗਈ ਹੈ, ਨਾਜ਼ੁਕ ਦੌਰ ਦੇ ਵਿੱਚ ਹੈ, ਇਹ ਸਟੇਜ 'ਤੇ ਬਦਲਣ ਦਾ ਇਹ ਨੁਕਸਾਨ ਹੋ ਸਕਦਾ। ਥਰਡਲੀ, ਜੇ ਇਲੈਕਸ਼ਨ ਕਮਿਸ਼ਨ ਨਹੀਂ ਕੀਤਾ ਤਾਂ ਕੋਰਟ ਖੁੱਲ੍ਹੀ ਹੈ, ਦੇ ਕੈਨ ਅਪਰੋਚ ਟੂ ਦੀ ਹਾਈ ਕੋਰਟ ਕਿ ਇਸ ਸਟੇਜ ਦੇ ਉੱਤੇ ਆਹ ਜਿਹੜਾ ਐਕਸ਼ਨ ਕੀਤਾ ਗਵਰਨਮੈਂਟ ਇਲੈਕਸ਼ਨ ਕਮਿਸ਼ਨ ਨੇ ਬਿਲਕੁਲ ਗਲਤ ਕੀਤਾ ਵਾ, ਇਸ ਕਰਕੇ ਇਹ ਨਾ ਕੀਤਾ ਜਾਵੇ। ਤੁਸੀਂ ਹਾਈ ਕੋਰਟ ਅਪਰੋਚ ਕੀਤਾ ਕਮਲਜੀ ਬਰਾੜ? ਹਾਈ ਕੋਰਟ ਅਪਰੋਚ ਕੀਤਾ? ਥਰਡਲੀ ਐਂਡ ਲਾਸਟ, ਜੇ ਨਹੀਂ ਕੀਤਾ ਜੇ ਨਹੀਂ ਹੋਇਆ ਤਾਂ ਇਹ ਤਾਂ ਨਹੀਂ ਇੱਕੋ ਇੱਕ ਮਾਮਲਾ ਨਹੀਂ, ਇਹਦਾ ਮਤਲਬ ਜੇ ਹਾਈ ਕੋਰਟ ਤੱਕ ਅਪਰੋਚ ਨਹੀਂ ਕੀਤਾ ਬਾਠ ਸਾਹਿਬ ਫਿਰ ਮਿਲੇ ਹੋਇਆ? ਮੈਂ ਇਹ ਨਹੀਂ ਕਹਿੰਦਾ, ਮੈਂ ਪਹਿਲੇ ਕਿਹਾ ਸੀ ਮੈਂ ਤਾਂ ਜੋ ਫੈਕਟ ਹੈ ਮੈਂ ਜੋ ਤੱਥ ਜਿਹੜੇ ਸਾਹਮਣੇ ਲਿਆਉਣੇ ਆ, ਬਾਕੀ ਜਿਹੜੇ ਆ ਉਹ ਨਹੀਂ ਆ। ਫੈਕਟਸ ਆ ਕਹਿੰਦੇ ਨੇ, ਮੈਂ ਫੈਕਟਸ ਤੇ ਗੱਲ ਕਰ ਰਹਾ ਜੀ, ਇੰਡੀਅਨ ਫੈਕਟਸ ਤੇ ਸਾਰਿਆ ਜੋ ਸਿਸਟਮ ਹੈਗਾ। ਪਹਿਲੀ ਗੱਲ ਹੈ, ਤੁਸੀਂ ਕਹਿੰਦੇ ਹੋ ਜੀ ਦੇਰ ਇਜ਼ ਨੋ ਲਾਅ, ਦੇਰ ਕੋਈ ਕਾਨੂੰਨ ਨਹੀਂ ਹੈਗਾ, ਇਟਸ ਨੋਟ ਅਲਾਊਡ ਇਨਵੈਸਟੀਗੇਸ਼ਨ ਟਾਈਮ ਦੇ ਵਿੱਚ ਕੋਈ ਆਫਿਸਰ ਮੀਡੀਆ 'ਚ ਨਹੀਂ ਜਾ ਸਕਦਾ, ਬਟ ਇਸ ਕੰਟਰੀ ਦੇ ਵਿੱਚ ਇੱਕ ਪ੍ਰੈਸੀਡੈਂਟ ਹੈਗਾ, ਜਦੋਂ ਹੋਰ ਤਾਂ ਕਦੀ ਬੋਲਦਾ ਨਹੀਂ, ਇੱਕ ਛੋਟਾ ਮਰਡਰ ਹੋ ਜੇ, ਇੱਕ ਚੋਰੀ ਹੋ ਜੇ, ਇੱਕ ASIO ਹੋਵੇ, ਜਾ ਕੇ ਤੁਸੀਂ ਮੀਡੀਆ ਜਾ ਕੇ ਉਹਨੂੰ ਪੁੱਛਣ ਲੱਗ ਪੈਂਦੇ ਹੋ, ਬੋਲਦਾ। ਇਟ ਇਜ਼ ਅ ਪ੍ਰੈਕਟਿਸ, ਇਟ ਇਜ਼ ਅ ਪ੍ਰੈਕਟਿਸ ਇਨ ਦਿਸ ਕੰਟਰੀ ਵਿਚ ਇਜ਼ ਉਹ ਇੱਕ ਹੋਰ ਵਿਜੇ ਪ੍ਰਤਾਪ ਤੇ ਇੱਕ ਮਿੰਟ ਨੂੰ ਇਹਦੇ ਨਾਲ ਇੱਕ ASIO ਇਹਦੇ ਨਾਲ ਇੱਕ ਮੈਨੇ ਨਹੀਂ, ਵਾਟ ਆਮ ਟ੍ਰਾਈਂਗ ਟੂ ਸੇ ਇਜ਼ ਨਾ ਇੱਕ ਕਾਮਨ ਮਰਡਰ ਨੂੰ ਜਿਹੜਾ ਕਾਮ ਮਰਡਰ ਨੂੰ ਇਹਦੇ ਨਾਲ ਕਰੀਏ। ਦੇਖੋ ਰੂਲ ਐਂਡ ਲਾਅ, ਇੱਕ ਮਿੰਟ ਜੀ, ਰੂਲ ਐਂਡ ਲਾਅ ਇੱਕ ਇਨਵੈਸਟੀਗੇਸ਼ਨ ਪ੍ਰੋਸੀਜਰ ਐਂਡ CRPC, ਉਹ ਜੋ ਵੱਡੇ ਕ੍ਰਾਈਮ ਲਈ ਹੈ, ਛੋਟੇ ਕ੍ਰਾਈਮ ਲਈ ਹੈ। ਜੇ ਇੱਕ ਤੁਸੀਂ ਕੰਪਲੀਟ ਤਾਂ ਕਰ ਲੈਂਦੇ ਹੋ ਜੀ, ਤੁਸੀਂ ਜੇ ਉਹ ਪ੍ਰੋਸੀਜਰ ਹੈਗਾ ਆ, ਉਹ ਤੁਸੀਂ, ਮੈਂ ਜਨਰਲ ਗੱਲ ਕਰ ਰਿਹਾ ਆਊਟ ਆਫ ਦਿਸ, ਦੈਟ ਉਹ ਬਾਕੀ ਥਾਂ 'ਤੇ ਕਦੀ ਨਹੀਂ ਕੋਈ ਕੁਐਸਚਨ ਰੇਜ਼ ਕਰਦਾ। ਆ ਤੁਸੀਂ ਮੀਡੀਆ ਬੈਠੇ ਹੋ, ਅੱਗੇ ਉਹ ਜਾ ਕੇ ਪੁੱਛਦੇ ਹੋ, ਮੀਡੀਆ ਕਿਹੜਾ ਰਿਸਟ੍ਰੇਨ ਕਰਦਾ ਹੈਗਾ? ਸੈਕਿੰਡਲੀ, ਤੁਸੀਂ ਕਹਿੰਦੇ ਹੋ ਵੀ ਜੀ ਸਟਰੋਂਗਲੀ ਪੁੱਟ ਨਹੀਂ ਹੋਇਆ ਗਵਰਨਮੈਂਟ ਦਾ, ਜਦੋਂ ਗਵਰਨਮੈਂਟ ਆਫ ਇੰਡੀਆ ਨੇ ਫੈਸਲਾ ਹੀ ਕਰ ਲਿਆ, ਤੁਹਾਨੂੰ ਪਤਾ ਇੱਥੇ ਪੋਲਿਟਿਕਸ ਕਿਸ ਲੈਵਲ 'ਤੇ ਗਿਰ ਚੁੱਕੀ ਹੈ, ਸਿਰਫ ਸਿਆਸੀ ਮੁੱਦਾ, ਇਟ ਇਜ਼ ਨਾਟ ਸਿਰਫ ਸਿਆਸੀ ਮੁੱਦਾ। ਇੱਥੇ ਬੰਦਿਆਂ ਦੇ ਜੇਲ੍ਹਾਂ ਕੱਟ ਲਈਆਂ, ਕਤਲ ਹੋ ਗਏ, ਮਰ ਗਏ, ਤੁਸੀਂ ਇਹਨੂੰ ਕਹਿੰਦੇ ਸਿਰਫ ਸਿਆਸੀ ਮੁੱਦਾ? ਮੇਰਾ ਬਹੁਤ ਵੱਡਾ ਆਬਜੈਕਸ਼ਨ ਹੈ ਸਿਰਫ ਸਿਆਸੀ ਮੁੱਦਾ ਬਣਾਇਆ ਜਾ ਰਿਹਾ, ਵੋਟ ਬੈਂਕ ਲਈ ਵਰਤਿਆ ਜਾ ਰਿਹਾ। ਦੂਸਰੀ ਗੱਲ, ਸਿੱਖ ਸਿਧਾਂਤਾਂ ਦੇ ਮੁਤਾਬਕ ਮੀਰੀ ਔਰ ਪੀਰੀ ਇਕੱਠੀ ਹੈ, ਮੀਰੀ ਨੂੰ ਔਰ ਪੀਰੀ ਨੂੰ ਤੁਸੀਂ ਅਲੱਗ ਅਲੱਗ ਨਹੀਂ ਕਰ ਸਕਦੇ। ਪੀਰੀ ਨੂੰ ਪ੍ਰੋਟੈਕਟ ਕਰਨ ਲਈ ਗੁਰੂ ਸਾਹਿਬ ਨੇ ਮੀਰੀ ਕੀਤੀ, ਔਰ ਮੀਰੀ ਨੂੰ ਚੰਗੀ ਤਰ੍ਹਾਂ ਚਲਾਉਣ ਲਈ ਪੀਰੀ ਦੀ ਜ਼ਰੂਰਤ ਹੈ। ਸੋ ਜੇ ਕੋਈ ਰਿਲੀਜੀਅਸ ਪ੍ਰੋਬਲਮ ਹੈਗੀ, ਉਹਦਾ ਸੋਲੂਸ਼ਨ ਤਾਂ ਕਿਸੇ ਵੀ ਡੋਮੀਨੀਅਨ ਦੇ ਵਿੱਚ ਪੋਲੀਟੀਕਲ ਹੈ। ਸਰ ਰਿਲੀਜੀਅਸ ਹੈ, ਮੇਰੀ ਗੱਲ ਸੁਣੋ, ਉੱਥੇ ਜਾ ਕੇ ਤੁਸੀਂ ਖਾਲਸਾ ਸਾਹਿਬ ਦੇ ਨਾਰੇ ਲਾਉਂਦੇ ਰਹੇ, ਉਹ ਪੋਲੀਟੀਕਲ ਇਸ਼ੂ ਨਹੀਂ ਬਣਾਇਆ ਤੁਸੀਂ, ਉੱਥੇ ਨਾਰੇ ਲਾਉਂਦੇ ਰਹੇ, ਕਿਉਂ ਨਹੀਂ ਮਤਲਬ ਹੈਗਾ ਤੁਸੀਂ ਉਸ ਚੀਜ਼ ਨੂੰ ਵਰਤ ਰਹੇ ਜਾ ਕੇ ਉੱਥੇ, ਕਿਉਂ ਹੁਣ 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 ਪੋਲੀਟਿਕਸ ਨਹੀਂ ਗਈ? ਉਹ ਤੁਹਾਡੀ ਪੋਲੀਟੀਕਲ ਵਿਲ ਨਹੀਂ, ਕੁਸ਼ਲਪਾਲ ਜੀ, ਉਹ ਤੁਹਾਡੀ ਪੋਲੀਟੀਕਲ ਵਿਲ ਨਹੀਂ, ਉਹ ਤੁਹਾਡੀ ਪੋਲੀਟੀਕਲ ਵਿਲ ਨਹੀਂ, ਤੁਸੀਂ ਉਸ ਮੰਚ ਨੂੰ ਵਰਤ ਰਹੇ ਜਾ ਕੇ ਉੱਥੇ, ਇਹ ਪੋਲੀਟੀਕਲ ਵਿਲ ਨਹੀਂ ਤੁਹਾਡੀ। ਜਿੱਥੋਂ ਦੇਖੋ ਜਿਹੜੇ ਕਮਾਲ ਹੈ ਤਾਂ ਕੁਸ਼ਲਪਾਲ ਜੀ, ਕੁਸ਼ਲਪਾਲ ਜੀ ਕਮਾਲ ਹੈ, ਤੁਸੀਂ ਆਪਦੇ ਆਰਗੂਮੈਂਟ ਵਿੱਚ ਆਪ ਹੀ ਫਸੇ ਪਏ, ਤੁਸੀਂ ਆਪਦਾ ਮੁੱਦਾ ਨਹੀਂ ਡਿਫਾਈਨ ਕਰ ਪਾ ਰਹੇ। ਬਹੁਤ ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ, ਬਹੁਤ ਅੱਛਾ ਕਰ ਰਹੇ ਹੋ ਤੁਸੀਂ, ਤੁਸੀਂ ਬਹੁਤ ਅੱਛਾ ਕਰ ਰਹੇ ਹੋ, ਬਹੁਤ ਵਧੀਆ ਆਰਗੂਮੈਂਟ ਹੈ ਤੁਹਾਡਾ, ਜਿਹੜਾ ਐਡਾ ਵੱਡਾ ਮੁੱਦਾ ਹੈ, ਬਹੁਤ ਵਧੀਆ ਆਰਗੂਮੈਂਟ, ਇਲੈਕਸ਼ਨ ਤੁਸੀਂ ਇਹਨੂੰ ਸਰ ਬਹੁਤ ਵਧੀਆ ਆਰਗੂਮੈਂਟ, ਮੇਰੀ ਗੱਲ ਸੁਣ ਲਓ, ਤੁਸੀਂ ਡੈਫੀਨੇਸ਼ਨ ਇੱਕ ਪੋਲੀਟੀਕਲ ਇਸ਼ੂ ਔਰ ਇੱਕ ਇਲੈਕਸ਼ਨ ਇਸ਼ੂ, ਜੇ ਤੁਸੀਂ ਕਹੋ ਵੀ ਇਹਨੂੰ ਇਲੈਕਸ਼ਨ ਇਸ਼ੂ ਬਣਾਇਆ ਜਾ ਰਿਹਾ ਹੈ, ਠੀਕ ਹੈ, ਉਹਦੇ 'ਤੇ ਡਿਬੇਟ ਹੋ ਸਕਦੀ ਹੈ।
ਹਰ ਚੀਜ਼ ਦਾ ਜੋ ਦੁਨੀਆ ਦੀ ਇੱਕ ਮਿੰਟ ਤੁਹਾਡਾ ਜਵਾਬ ਆ ਗਿਆ ਕੁਛ ਮੇਰਾ ਜਵਾਬ ਆ ਗਿਆ ਜਵਾਬ ਆ ਗਿਆ ਸਮਝ ਹੀ ਨਹੀਂ ਰਹੇ ਨਹੀਂ ਤੁਹਾਡਾ ਕੁਐਸਚਨ ਹੀ ਗਲਤ ਹੈ ਸਮਝ ਆ ਰਿਹਾ ਤੁਸੀਂ ਵਰਡ ਪੋਲੀਟੀਕਲ ਯੂਜ਼ ਕੀਤਾ ਇਹਨੂੰ ਇਲੈਕਸ਼ਨ ਹੋਣਾ ਚਾਹੀਦਾ ਚਲੋ ਠੀਕ ਹੈ ਸਰ ਪੜ੍ਹ ਲਿਆ ਕਰੋ ਜੋ ਲਿਖਿਆ ਹੋਇਆ ਸਰ ਪੜ੍ਹ ਲਓ ਤੁਸੀਂ ਪੜ੍ਹ ਲਿਆ ਕਰੋ ਤਾਰਨੀ ਸਾਹਿਬ ਹਾਂਜੀ ਇਹ ਸਿਆਸੀ ਮੁੱਦਾ ਬਿਲਕੁਲ ਇਸ ਟਾਈਮ ਤੇ ਜਿਹੜੀ ਹੈਗਾ ਕਾਂਗਰਸ ਔਰ ਉਹਨਾਂ ਦੀ ਬੀ ਟੀਮ ਰਲ ਕੇ ਸਿਆਸਤ ਕਰ ਰਹੇ ਹੈ ਬੀ ਟੀਮ ਕਿਹੜੀ ਹੈ ਬੀ ਟੀਮ ਵਿੱਚੇ ਖਹਿਰਾ ਸਾਹਿਬ ਵਿੱਚੇ ਆਮ ਆਦਮੀ ਪਾਰਟੀ ਚਲੋ ਗੁਲਦਾਰ ਸਿੰਘ ਜਵਾਬ ਦਿਓ ਫਟ ਦੇਖੋ ਜੀ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ ਸਾਨੂੰ ਉਹਨਾਂ ਦੀ ਜਿਹੜੀ ਹੋਈ ਬੇਅਦਬੀ ਆ ਉਹਦੇ ਵਾਸਤੇ ਸਾਨੂੰ ਕਿਸੇ ਨਾਲ ਵੀ ਜੇ ਖੜਨਾ ਪਿਆ ਅਸੀਂ ਖੜਾਂਗੇ ਇਹਦੇ 'ਚ ਕੋਈ ਦੋ ਰਾਇ ਨਹੀਂ ਮੈਂ ਬੜੇ ਸਾਫ਼ ਸ਼ਬਦਾਂ 'ਚ ਕਹਿੰਦਾ ਔਰ ਮੈਂ ਤਾਂ ਇੱਥੇ ਤੁਹਾਡੇ ਮੰਚ ਤੋਂ ਇਹ ਵੀ ਕਹਿੰਦਾ ਵੀ ਇਹ ਜਿਹੜੇ ਬਠਿੰਡੇ ਤੋਂ ਅਤੇ ਫਿਰੋਜ਼ਪੁਰ ਤੋਂ ਖੜੇ ਆ ਇਹਨਾਂ ਨੂੰ ਇਕੱਠੇ ਹੋ ਕੇ ਹਰਾਈਏ ਇਹਨਾਂ ਕਿਸੇ ਨਾਲ ਇਹ ਬਿਲਕੁਲ ਹੋਣਾ ਚਾਹੀਦਾ ਕੁਲਤਾਰ ਸਿੰਘ ਕਿਸੇ ਨਾਲ ਵੀ ਖੜ ਜਾਓ ਕਿਸੇ ਨਾਲ ਸਤਪਾਲ ਸਿੰਘ ਖਹਿਰਾ ਨੇ ਕੋਟਪੁਰਾ ਦੇ ਵਿੱਚ ਕੱਟ ਸੱਦਿਆ ਸੀ ਤੁਸੀਂ ਕਿਉਂ ਨਹੀਂ ਗਏ ਮੈਂ ਗਿਆ ਉੱਥੇ ਤੁਸੀਂ ਇਕੱਲੇ ਗਏ ਸੀ ਨਾ ਤੁਸੀਂ ਤਾਂ ਇਲਾਕੇ ਦੇ ਸੀਗੇ ਨਹੀਂ ਨਹੀਂ ਪਾਰਟੀ ਗਈ ਉੱਥੇ ਪਾਰਟੀ ਪਾਰਟੀ ਗਈ ਉੱਥੇ ਉਹ ਫੈਸਲਾ ਬਦਲਿਆ ਹੀ ਨਹੀਂ ਐਂ ਹੁੰਦਾ ਬਦਲ ਫੈਸਲੇ ਹੁੰਦੇ ਆ ਬਦਲਦੇ ਆ ਪਰ ਹੁਣ ਸਤਪਾਲ ਸਿੰਘ ਖਹਿਰਾ ਨਾਲ ਤੁਰ ਸਕਦੀ ਪਾਰਟੀ ਮੈਂ ਗੱਲ ਕਰ ਉਹ ਯਾਰ ਉਹ ਤਾਂ ਆਪ ਹੀ ਹੈ ਨਹੀਂ ਪਤਾ ਨਹੀਂ ਕਿੱਥੇ ਆ ਮੈਂ ਗੱਲ ਹੁਣੇ ਤੁਸੀਂ ਕਿਹਾ ਸੀ ਜਿਹੜਾ ਮਰਜ਼ੀ ਨਹੀਂ ਨਹੀਂ ਉਹ ਯਾਰ ਉਹ ਹੈ ਜਿਹੜਾ ਬੰਦਾ ਇਹਨਾਂ ਨੂੰ ਖੁੰਝੇ ਲਾ ਸਕਦਾ ਗੱਲ ਤਾਂ ਇਹਨਾਂ ਨੂੰ ਖੁੰਝੇ ਲਾਉਣ ਦੀ ਗੱਲ ਹੈ ਖੁੰਝੇ ਕਿਉਂ ਕਿਉਂਕਿ ਇਹਨਾਂ ਦੀ ਕਰਤੂਤਾਂ ਮਾੜੀਆਂ ਉਹ ਇਹਨਾਂ ਦੇ ਉੱਤੇ ਤਾਂ ਜ਼ਿੰਮੇਵਾਰੀ ਸੀ ਇਹ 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 ਰਾਜ ਕਰਨ ਵਾਸਤੇ ਅਕਾਲੀ ਸ਼੍ਰੋਮਣੀ ਅਕਾਲੀ ਦਲ ਨਹੀਂ ਬਣਾਇਆ ਸੀ ਇਹ ਸਿੱਖ ਜਿਹੜਾ ਸੈਂਟੀਮੈਂਟ ਆ ਸਿੱਖ ਜਿਹੜੀ ਸਾਈਕੀ ਆ ਸਿੱਖ ਭਾਵਨਾ ਦੀ ਰੱਖਿਆ ਕਰਨ ਵਾਸਤੇ ਪੰਥ ਦੀ ਰੱਖਿਆ ਕਰਨ ਵਾਸਤੇ ਬਣਾਇਆ ਸੀ ਔਰ ਇਹਨਾਂ ਨੇ ਤਾਂ ਮੈਂ ਹੁਣ ਮਤਲਬ ਸੱਚੇ ਪਾਤਸ਼ਾਹ ਮੈਨੂੰ ਮਾਫ਼ ਕਰੇ ਇਹਨਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਮਾਣ ਮਰਿਆਦਾ ਉੱਚੀ ਜਿਹਦਾ ਨਾਂ ਸੁਣਦੇ ਹੀ ਬੰਦੇ ਦਾ ਸੀਸ ਝੁਕ ਜਾਂਦਾ ਉਹਦੇ ਜਥੇਦਾਰ ਨੂੰ ਵੀ ਐਂ ਥੱਲੇ ਪੈਰਾਂ 'ਚ ਲਿਆ ਕੇ ਬਿਠਾ ਆਹ ਕੁਛ ਇਹਨਾਂ ਨੇ ਕੀਤਾ ਉਹ 92 ਲੱਖ ਦੇ ਇਸ਼ਤਿਹਾਰ ਉਹ ਸਿਰਫ ਇਸ ਵਾਸਤੇ ਕਿ ਅਸੀਂ ਧੱਕੇ ਨਾਲ ਉਹ ਜਸਟੀਫਾਈ ਕਰ ਰਹੇ ਸੀ ਉਹਦੀ ਮਾਫ਼ੀ ਕਮਾਲ ਦੀ ਗੱਲ ਹੈ ਇੱਕ ਵਾਰ ਇਹਨਾਂ ਦੇ ਮੂੰਹੋਂ ਨਹੀਂ ਨਿਕਲਿਆ ਮੂੰਹੋਂ ਇਹਨਾਂ ਵੀ ਨਹੀਂ ਨਿਕਲਿਆ ਵੀ ਉਹ ਸੌਦਾ ਸਾਹਿਬ ਦੇ ਕਰਕੇ ਹੋਇਆ ਸਾਰਾ ਕੁਛ ਔਰ ਜਿਹੜੀ ਉੱਥੇ ਗਈ ਐਸ ਆਈ ਟੀ ਉਹ ਬਾਦਲ ਸਾਹਿਬ ਦੇ ਪੈਰੀਂ ਹੱਥ ਲਾਉਂਦਾ ਉਹ ਮੋਦੀ ਜਿਹੜੀ ਉੱਥੇ ਐਸ ਆਈ ਟੀ ਗਈ ਆ ਕਹਿ ਦਿੰਦੇ ਕਰ ਲਓ ਪੁੱਛ ਗਿਛ ਕਿਉਂ ਨਹੀਂ ਕਰਨ ਦਿੱਤੀ ਕਿਉਂਕਿ ਇਹ ਫਸਦੇ ਆ ਬਿਲਕੁਲ ਮੈਂ ਕਹਿੰਦਾ ਭਾਵੇਂ ਕਾਨੂੰਨੀ ਸੀ ਗੈਰ ਕਾਨੂੰਨੀ ਸੀ ਜੇ ਉਹ ਇੰਟਰਵਿਊ ਦਿੰਦਾ ਸੀ ਬਹੁਤ ਚੰਗੀ ਗੱਲ ਹੈ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿਹਨੂੰ ਵੋਟ ਪਾਉਣੀ ਕਿਹਨੂੰ ਨਹੀਂ ਪਾਉਣੀ ਜਸਟੀਫਾਈ ਕਰਦਾ ਉਹਦੀ ਇੰਟਰਵਿਊ ਜਸਟੀਫਾਈ ਕਰਦਾ ਕਮਲਜੀਤ ਬਰਾੜ ਸਾਰੇ ਪੰਜਾਬ ਦੀਆਂ ਨਜ਼ਰਾਂ ਤੁਹਾਡੇ ਤੇ ਲੱਗੀਆਂ ਸਾਰੀ ਸਿੱਖ ਕੌਮ ਦੀਆਂ ਨਜ਼ਰਾਂ ਤੁਹਾਡੇ ਤੇ ਲੱਗੀਆਂ ਤੁਸੀਂ ਅੱਜ ਵੀ ਡੇਰੇ ਦੀ ਵੋਟ ਬੈਂਕ ਵਾਸਤੇ ਇਸ ਮੁੱਦੇ ਤੇ ਬੈਕ ਫੁੱਟਦੇ ਹੋ ਦੇਖੋ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕੇਪੀ ਜੀ ਇਲਜ਼ਾਮ ਤਰਾਸ਼ੀ ਹੁੰਦੀ ਰਹੀ ਹੈ ਤੁਹਾਡੇ ਸਾਹਮਣੇ ਕਹਿ ਰਹੇ ਆ ਤੁਹਾਡੇ ਸਾਥੀ ਕਹਿ ਰਹੇ ਆ ਕਹਿ ਲੈਣ ਦਿਓ ਇਹਨਾਂ ਦੇ ਜੋ ਇਹ ਕਹਿੰਦੇ ਉਹ ਸੱਚ ਥੋੜੀ ਹੋ ਜਾਣਾ ਮੈਂ ਜੋ ਕਹਿੰਦਾ ਉਹ ਮੈਂ ਜੋ ਕਹਿੰਦਾ ਉਹ ਸੁਣੋ ਤੁਸੀਂ ਤੁਹਾਡੀ ਗੱਲ ਦਾ ਜਵਾਬ ਸੌਫਟ ਹੋ ਡੇਰੇ ਦੇ ਮਾਮਲੇ ਸੌਫਟ ਹੋ ਤੁਸੀਂ ਮੈਂ ਕੋਈ ਸੌਫਟ ਨਹੀਂ ਮੈਂ ਦੱਸਦਾ ਤੁਹਾਨੂੰ ਦੁਨਿਆਵੀ ਵਾਅਦੇ ਦੁਨਿਆਵੀ ਦਾਅਵੇ ਇਹ ਟੁੱਟਦੇ ਆਏ ਆ ਤੇ ਟੁੱਟਦੇ ਰਹਿਣੇ ਆ ਰਾਜਨੀਤਿਕ ਵਾਅਦੇ ਦਾਅਵੇ ਟੁੱਟਦੇ ਆਏ ਆ ਟੁੱਟਦੇ ਰਹਿਣੇ ਆ ਪਰ ਇਹ ਤੁਰਕੀ ਬਾਣੀ ਦਾ ਮੁੱਦਾ ਏ ਇਹਦਾ ਲੇਖਾ ਜੋਖਾ ਦੇਣਾ ਪੈਣਾ ਚਾਹੇ ਉਹ ਕਾਂਗਰਸ ਆ ਚਾਹੇ ਉਹ ਅਕਾਲੀ ਆ ਬਹੁਤ ਬਹੁਤ ਇੰਪੋਰਟੈਂਟ ਗੱਲ ਕੀਤੀ ਬਹੁਤ ਇੰਪੋਰਟੈਂਟ ਗੱਲ ਕੀਤੀ ਹਾਂ ਕੁਛ ਸਰਵਾ ਲਾਸਟ ਮਿੰਟ ਫਟਾਫਟ ਜਲਦੀ ਪਲੀਜ਼ ਤੁਸੀਂ ਪੁੱਛ ਰਹੇ ਸੀ ਕੋਈ ਤੁਸੀਂ ਉਂਗਲ ਖੜੀ ਕੀਤੀ ਸੀ ਤੁਸੀਂ ਉਂਗਲ ਖੜੀ ਕੀਤੀ ਤਾਂ ਇਹਨਾਂ ਨੂੰ ਇਹ ਕਹਿ ਰਿਹਾ ਸੀ ਵੀ ਜਿਹੜੀ ਇਹ ਸ਼੍ਰੋਮਣੀ ਅਕਾਲੀ ਦਲ ਦਾ ਕਹਿ ਰਹੇ ਆ ਨਾ ਜੀ ਇਹ ਰਾਜ ਕਰਨ ਲਈ ਨਹੀਂ ਬਣੀ ਜਿਹੜਾ ਸੰਵਿਧਾਨ ਹੈ 1920 ਦਾ ਇਹ ਪੋਲੀਟੀਕਲ ਪਾਰਟੀ ਹੈ ਐਂਡ ਪੋਲੀਟੀਕਲ ਪਾਰਟੀ ਬਣੀ ਹੈ ਇਕੱਲੀ ਜੇ ਕਹੋ ਵੀ ਗੁਰੂਆਂ ਨੂੰ ਸਾਂਭਣ ਲਈ ਬਣੀ ਹੈ ਉਹ ਨਹੀਂ ਹੈ ਮੈਂ ਤੁਹਾਡਾ ਜਵਾਬ ਰਾਜ ਕਰਨ ਵਾਸਤੇ ਤੁਸੀਂ ਧਰਮ ਦਾ ਹੀ ਬੇੜਾ ਗਰਕ ਕਰਦੇ ਹੋ ਤੁਸੀਂ ਸਾਡੇ ਮੈਂ ਤਾਂ ਸਿਰਫ ਕਲੈਰੀਫਾਈ ਕੀਤਾ ਜਿਹੜੀ ਇਨਸੈਪਸ਼ਨ ਕਨਸਟੀਟਿਊਸ਼ਨ 1920 ਦਾ ਸ਼੍ਰੋਮਣੀ ਅਕਾਲੀ ਦਲ ਦਾ ਹੈ ਉਹਦੀ ਪੁਆਇੰਟ ਕਲੈਰੀਫਾਈ ਬਾਟ ਸਾਹਿਬ ਹੁਣ ਤੱਕ ਜੋ ਕਾਨੂੰਨੀ ਕੰਮ ਹੋ ਰਿਹਾ ਕਾਨੂੰਨੀ ਸਾਰੀ ਚਾਰਾਜੋਈ ਚੱਲ ਰਹੀ ਹੈਗੀ ਹੈ 792 ਸਫਿਆਂ ਦਾ ਚਲਾਨ ਪੇਸ਼ ਕੀਤਾ ਜਾਂਦਾ ਉਸ ਤੋਂ ਬਾਅਦ ਚਰਨਜੀਤ ਸ਼ਰਮਾ ਦੀ ਪੇਸ਼ੀ ਕਰਵਾਉਣੀ ਹੈਗੀ ਹੈ ਵੀਡੀਓ ਕਾਨਫਰੰਸ ਜਰੀ 3 ਵਾਰੀ ਹੋ ਚੁੱਕਿਆ ਪੇਸ਼ੀ ਨਹੀਂ ਹੋ ਸਕੇਗੀ ਇਹ ਕਾਨੂੰਨੀ ਨੁਕਤੇ ਕੀ ਇਹ ਦੱਸਦੇ ਹੈ ਕਿ ਇਨਸਾਫ ਮਿਲੇਗਾ ਜਾਂ ਸਿਰਫ ਸਿਆਸਤ ਹੋਵੇਗੀ ਇਸ ਟੈਕਨੀਕਲ ਇਸ਼ੂਜ਼ ਦੇ ਉੱਤੇ ਆਪਾਂ ਨਾ ਜਾਈਏ ਜਦੋਂ ਚਲਾਨ ਪੇਸ਼ ਕਰ ਦਿੱਤਾ ਤੇ ਇਹਦਾ ਮਤਲਬ ਕਿ ਇਨਵੈਸਟੀਗੇਸ਼ਨ ਜਿਹੜੀ ਆ ਉਸ ਦੋਸ਼ੀ ਦੇ ਪ੍ਰਤੀ ਕੰਪਲੀਟ ਹੈ ਉਹਨਾਂ ਨੇ ਟਾਈਮਲੀ ਜਾ ਕੇ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਸਾਹਮਣੇ ਚਲਾਨ ਦੇ ਦਿੱਤਾ ਜੇ ਉਹ ਨਾ ਦਿੰਦੇ ਜਿਹੜਾ ਕਿ ਇੱਕ ਰੈਕੁਜ਼ਿਟ ਜਿਹੜੀ ਹੈ ਇੱਕ ਸਟਿਪੂਲੇਟਡ ਪੀਰੀਅਡ ਹੈ 60 ਦਿਨ ਦੇ ਵਿੱਚ ਜਾਂ 90 ਦਿਨ ਦੇ ਵਿੱਚ ਜੇ ਉਹ ਨਹੀਂ ਦਿੰਦੇ ਹੈ ਤਾਂ ਉਸ ਬੰਦੇ ਦੀ ਜਿਹੜੀ ਬੇਲ ਹੈ ਇਨ ਡਿਫਾਲਟ ਜਿਹੜੀ ਆ ਉਹ ਹੋ ਜਾਂਦੀ ਹੈ ਅਤੇ ਉਹ ਬਾਹਰ ਆ ਜਾਂਦਾ ਇਹ ਤਾਂ ਐਪਰੀਸ਼ੀਏਟ ਜਿਹੜਾ ਇਹ ਕਰਨਾ ਪਊਗਾ ਸੈਕੰਡਲੀ ਜਿਹੜੀ ਮੈਂ ਗੱਲ ਦੇ ਉੱਤੇ ਚਿੰਤਾ ਕਿ ਇੱਕ ਜਿਹੜੀ ਪੋਲੀਟੀਕਲ ਵਿਲ ਸ਼ੁਰੂ ਤੋਂ ਲੈ ਕੇ ਚਾਹੇ ਐਸ ਆਈ ਟੀ ਹੈ ਬੜੇ ਕਾਬਲ ਆਫੀਸਰਸ ਨੇ ਸਾਰਾ ਕੁਝ ਹੈ ਇਮਾਨਦਾਰ ਹੈ ਪਰ ਇੱਕ ਜਿਹੜੀ ਪੋਲੀਟੀਕਲ ਵਿਲ ਚਾਹੀਦੀ ਹੈ ਕਿ ਕੋਈ ਵੀ ਹੋਵੇ ਉਸ ਨੂੰ ਅਸੀਂ ਫੜ ਕੇ ਲਿਆਉਣਾ ਅਤੇ ਉਸ ਨੂੰ ਕਰਨਾ ਹੈ ਉਹ ਪੋਲੀਟੀਕਲ ਵਿਲ ਜਿਹੜੀ ਕਿਤੇ ਨਾ ਕਿਤੇ ਪੋਲੀਟੀਕਲ ਵਿਲ ਹੁੰਦੀ ਤਾਂ ਰਾਮ ਲਈ ਨੂੰ ਲਿਆਉਣਾ ਸੀ ਲੈ ਕਰਦੀ ਆ ਅਤੇ ਇਹ ਜਿਹੜਾ
कि उन्होंने भी फड़ के लिया के कर सकते हैं, कोर्ट के एप्लीकेशन दे के भी परमिशन ले सकते हैं। ये थोड़ा जा जिहड़ा घाटा वा गवर्नमेंट वालों भी एसआईटी वालों भी थोड़ी जी एक लैक जी वक्त नहीं है। बार साहब बहुत धन्यवाद, मनजी बराड़ थोड़ा बहुत धन्यवाद, कुलतार सिंह थोड़ा बहुत धन्यवाद, अमरदीप सिंह धारनी थोड़ा बहुत धन्यवाद, कुशल पाल सिंह मान थोड़ा बहुत धन्यवाद। जिन्हें भी आर्गूमेंट इतने हुए असं हर आर्गूमेंट का सत्कार करते हैं। फैसला तुम्हें करना, मुद्दा सियासी है ज बनाया गया, वोटा लैनिया ज उलझा है। बहुत धन्यवाद।